मेरे देख की गल जिन्हों की आप बई फसल मर गई जिन्हों के आप देख ना दस दस पंद्रह पंद्रह किले झोने के मर गए बई वो ना ट्रैक्टर ट्रालियां कट के लिया के शहर च उन्होंने पटियाले लंगर वंडिया बई जिन्हों के आप दे मर गए। तो साड़ी कौम चा बई जिते जिते भी लोग कई बार कह लग जाते हैं किसानी अंदोलन तो बाद कह लग गए कि हूँ नहीं कट्ठे होंगे भी जो सौ गल् बन दी आई है ना भी यदा तोड़ते है ना भी पंजाबी टुट गए अपने फलाना हो गया धमका हो गया यह पंजाब तो जो कोई भी आफत आई है बई बहुत लोग कहते हैं कि बाहरों कोई वह नहीं आया बाहरों की तो सानू लोड़ ही नहीं हैगी बई पंजाबी कौम ही यह जी है। गल यह है भी एक पास भी देखो भी सरकार तो हूँ तक खुद एक भी बन नहीं लग्या है जिते हड़ आए ने हूँ तक मतलब हजे भी चल रहे ना कदे डैम चो पानी छड़ देंदे ने कल ही छड़ के हटे ने जिते हड़ आए ने हूँ तक सरकार ने अपनी जिम्मेवारी एक भी बन कंप्लीट नहीं किया एक भी बन के ते भी ट्रक चलते ने भी मिट्टी के ट्रक आ रहे ने सरकारी ठीक है जी पर क्या रहे ने भी सरकार ने आप अज बन लाता बन लाता वो जेड़ा बन लाया वो पंजाबियां नहीं लाया बई आप ट्रैक्टर घर चो कट कट के आप तेल पवा पवा के आप ला कई बड़े अहदेदार भी ने मैं कहां दा एमएलए ने कई एमपी भी ने जिहड़े फोटो पा देंदे ने कि बुलडोजर कोल खड़ के राजनीतिक बंदा हुंदा उहने राजनीतिक स्टंट खेडना ही खेडना बई जो राजनीतिक स्टंट नहीं खेडूगा फिर उहदी राजनीति कदी रह गई आ हुण मैं उत्थे जाऊंगा मैं उह बन्न ते चल्लिया उत्थे जेसीबी आ जाणा आपां इह चीज़ां देखदे ही आ मूर्ख तां मतलब कह लो भी वो आम तबके के लोगों को बना दिया हूँ नौजवानी तो पता भी भाई की करते होंगे ने की नहीं करते है ठीक है सो बई जे नाले बलडोजर बई जे चलते हो मैं थोड़ा पहले सौ की एक सुनाती भी बन पूरिया भी जाता भी बन ही नहीं पूरिया गया हजे तक कोई हाले तक भी उस जगह ते तो मदद ही नहीं पहुंची कि जिथे असल नुकसान पंजाब का होया या हजे भी जिहड़े घर जिहड़े ने जिन्हां तक खाना जिन्हां तक कोई जिन्हां दे पशुआं वास्ते कोई चारा हजे तक नहीं पहुंचे। मैं थोड़ा नाम लैके दस दिना एरिए का जो उ कोई भी गया हो मैं दस दौ तुम भी मैं दस्यो है ना बई पटियाले तो अगे एक मतलब एक कह लो भी एरिया आता ठीक है जोड़ा कह लो भी हरियाणे को भी निकल जाता ठीक है पेंडू एरिया आता ठीक है जिते कह लो भी घग्गर की मार पैंती है ठीक है वह एरिए कसूर सिर्फ यह भी वह बार्डर एरिया ठीक है पंजाब तो हरियाणे का उत्थे बई पटियाले तक सारे थोड़े मीडिया चैनल चले गए थोनों भी पता ही है ठीक है किश्तियां चले गई सारा कुछ चले गया मैनू हजे तक एक भी वीडियो दिखा दौ बई भी वह पिंड जिते इतने घग्गर की मार पई है ठीक है जिहड़े पंजाब ते हरियाणा दे बार्डर ते पैंदे ने उहनां दी बई कोई सारे नहीं इन्होंने जाना उत्थे है बई जिथों इन्हों का पता इन्हों भी आह सिस्टम इतने आह वोट बनती है साडी फोटोआं तां उत्थे खिचा रहे ने जिथे गोडे तक भी पानी नहीं बिल्कुल बई बिल्कुल ਤੁਹਾਨੂੰ ਸ਼ਾਇਦ ਮਿਲਣਾ ਤਾਂ ਫੋਟੋਆਂ ਦੀ ਸੱਚਾਈ ਪਤਾ ਲੱਗ ਗਈ ਗੁਰਪ੍ਰੀਤ ਬਾਈ ਹਾਂ ਤੁਸੀਂ ਤਾਂ ਗਿਆ ਦਰਿਆਵਾਂ ਨੇ ਕਹਿੰਦੇ ਨੇ ਵੀ ਆਪਣੇ ਰਸਤੇ ਬਣਾਉਣੇ ਨੇ ਦਰਿਆਵਾਂ ਦਰਿਆ ਤਾਂ ਜਿੱਥੋਂ ਪਹਿਲਾਂ ਵਹਿੰਦੇ ਸੀ ਉਹਨਾਂ ਨੇ ਤਾਂ ਉੱਧਰੋਂ ਹੀ ਜਾਣਾ ਗੱਲ ਤਾਂ ਇਹ ਹੈ ਵੀ ਜਿੱਥੋਂ ਦੀ ਦਰਿਆ ਵਹਿੰਦੇ ਸੀ ਉੱਥੇ ਤਾਂ ਆਪਣੇ ਪੰਜਾਬ 'ਚ ਬਈ ਫਲੈਟ ਖੜੇ ਹੋ ਗਏ ਜਿਹੜੇ ਦਰਿਆਵਾਂ ਦੇ ਰਸਤੇ ਨੇ ਜਿਹੜੇ ਦਰਿਆਵਾਂ ਦੇ ਅਸਲੀ ਰਸਤੇ ਨੇ ਵੀ ਜਦੋਂ ਹਿਮਾਚਲ 'ਚੋਂ ਦਰਿਆ ਆਉਂਦੇ ਸੀ ਹੈ ਨਾ ਘੁੰਮਦੇ ਪਾਣੀ ਵਾਲੇ ਆਪਣੇ ਰਾਹ ਬਣਾਉਣਾ ਜਦੋਂ ਉੱਪਰੋਂ ਥੱਲੇ ਆਉਂਦੇ ਸੀ ਠੀਕ ਆ ਤੇ ਉੱਥੇ ਤਾਂ ਬਾਈ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਉੱਥੇ ਤਾਂ ਫਲੈਟ ਖੜੇ ਹੋਏ ਨੇ ਦਸ ਦਸ ਮੰਜ਼ਿਲ ਗੱਲ ਇਹ ਆ ਵੀ ਦਸ ਮੰਜ਼ਿਲੀ ਫਲੈਟ ਖੜੇ ਹੋ ਗਏ ਐਡੀ ਬਿਲਡਿੰਗ ਖੜੀ ਹੋ ਗਈ ਇਹ ਕਿਵੇਂ ਹੋ ਗਈ ਇਹ ਸਰਕਾਰ ਦੀ ਸ਼ਾਇਦ ਤੋਂ ਬਿਨਾਂ ਤਾਂ ਹੋਈ ਨਹੀਂ ਇਹ ਬਾਈ ਗੁਰਪ੍ਰੀਤ ਬਾਈ ਮੈਂ ਇਹ ਚੀਜ਼ਾਂ ਸੋਚਦਾ ਹੁੰਦਾ ਵੀ ਇਹ ਕੰਮ ਨੇ ਜਿਹੜੇ ਇਹ ਅਸਲੀ ਕੰਮ ਨੇ ਜਿਹੜੇ ਮੁੱਖ ਮੰਤਰੀ ਦੇ ਕਰਨ ਵਾਲੇ ਕੰਮ ਹੁੰਦੇ ਨੇ ਨਾ ਉਹ ਇਹ ਕੰਮ ਨੇ ਕਿਸੇ ਕਮੇਟੀਆਂ ਪਿੱਛੇ ਲੜਨਾ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ ਹੁੰਦਾ ਠੀਕ ਹੈ ਮੇਨ ਗੱਲ ਇਹ ਆ ਵੀ ਇਹ ਫਾਈਲਾਂ ਮੁੱਖ ਮੰਤਰੀ ਦੇ ਟੇਬਲ 'ਤੇ ਹੁੰਦੀਆਂ ਨੇ ਠੀਕ ਆ ਉਹ ਰੀਡ ਵੀ ਕਰਦੇ ਨੇ ਉਹਨਾਂ ਨੂੰ ਪਤਾ ਵੀ ਆ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਬਿਮਾਰ ਪੈਣੀ ਆ ਠੀਕ ਆ ਅਤੇ ਹੁਣ ਵੀ ਇਸ ਟਾਈਮ ਵੀ ਬਈ ਹਰਿਆਣੇ ਨੂੰ ਤਾਂ ਤੁਸੀਂ ਫੇਰ ਸਾਈਡ 'ਤੇ ਰੱਖ ਦਿਉ ਪੰਜਾਬ ਦੀਆਂ ਤਿੰਨ ਨਹਿਰਾਂ ਖਾਲੀ ਪਈਆਂ ਨੇ ਹਾਂ ਹਾਲੇ ਵੀ ਖਾਲੀ ਹਾਂ ਹਜੇ ਵੀ ਖਾਲੀ ਪਈਆਂ ਨੇ ਉਹਨਾਂ 'ਚ ਹੀ ਪਾਣੀ ਛੱਡ ਲਓ ਗੱਲ ਤਾਂ ਇਹ ਆ ਵੀ ਅਲਝਾਇਆ ਹੀ ਸਿਸਟਮ ਇੰਨਾ ਹੋਇਆ ਕਿ ਸਿਸਟਮ ਤੋਂ ਵੀ ਲੋਟ ਨਹੀਂ ਆ ਰਿਹਾ ਇੰਡੀਆ ਤਾਂ ਇੱਕ ਪੂਰਾ ਇੱਕ ਦੇਸ਼ ਆ ਠੀਕ ਆ ਉਸਦੇ ਵਿੱਚ ਕਈ ਸਟੇਟਾਂ ਨੇ ਸਾਡੇ ਪੰਜਾਬ ਨੂੰ ਇਹ ਕਿਉਂ ਲੋੜ ਪੈ ਗਈ ਸੀ ਵੀ ਪੰਜਾਬ ਹੀ ਕਿਉਂ ਖਾਲੀ ਹੋਇਆ ਇਹਦੇ ਪਿੱਛੇ ਵੀ ਕਈ ਕਾਰਨ ਬਣਦੇ ਨੇ ਗੁਰਪ੍ਰੀਤ ਬਾਈ ਸਾਡੇ ਜਵਾਕਾਂ ਨੂੰ ਕਿਉਂ ਬਾਰ੍ਹਵੀਂ ਤੋਂ ਬਾਅਦ ਉੱਦਾਂ ਹੀ ਆਈਲੈਟਸ ਸੈਂਟਰ ਖੁੱਲ੍ਹੇ ਸਾਡੀਆਂ ਤਾਂ ਬਾਈ ਪੜ੍ਹਾਈਆਂ ਹੀ ਖਤਮ ਹੋ ਗਈਆਂ ਬਾਰ੍ਹਵੀਂ ਤੋਂ ਬਾਅਦ ਤਾਂ ਪੜ੍ਹਾਈਆਂ ਖਤਮ ਨੇ ਪਲੱਸ ਟੂ ਤੋਂ ਬਾਅਦ ਆਈਲੈਟਸ ਇੱਕ ਕੋਰਸ ਮੰਨਿਆ ਜਾਂਦਾ
ਅੱਜ ਕੱਲ ਤਾਂ ਕਹਿੰਦੇ ਰਿਸ਼ਤੇ ਵੀ ਇਹ ਸੋਚ ਕੇ ਹੁੰਦੇ ਨੇ ਵੀ ਭਾਈ ਫਲਾਣੇ ਮੁੰਡੇ ਨੇ ਨਾ 7 ਬੈਂਡ ਆਏ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਪੰਜਾਬ ਨਿਊਜ਼ ਦੇਖ ਰਹੇ ਹਾਂ, ਤੁਹਾਡਾ ਸਵਾਗਤ ਕਰਦਾ ਅਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਅੱਛਾ, ਪੰਜਾਬ ਦੀ ਜਵਾਨੀ ਦੀ ਅੱਜ ਗੱਲ ਕਰਨ ਲੱਗੇ ਹਾਂ। ਅੱਜ ਦੇ ਇਸ ਐਪੀਸੋਡ ਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਹਰਮਨ ਕੂਨਰ ਜੀ ਹੋਣਗੇ। ਵਿਸ਼ਾ ਬੜਾ ਸੰਗੀਨ ਹੈ ਕਿ ਪੰਜਾਬ ਦੀ ਜਵਾਨੀ ਜਿੱਥੇ 12ਵੀਂ ਕੀਤੀ ਅਤੇ ਬਾਅਦ ਤੋਂ ਉਸ ਤੋਂ ਬਾਅਦ ਕੀ ਕਹਿੰਦੇ ਨੇ ਕਿ ਘਰ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਕਿ ਮੰਮੀ ਡੈਡੀ ਮੈਂ ਬਾਹਰ ਜਾਣਾ, ਮੈਂ ਅਮੈਰੀਕਾ ਜਾਣਾ, ਮੈਂ ਆਸਟ੍ਰੇਲੀਆ ਜਾਣਾ, ਮੈਂ ਕੈਨੇਡਾ ਜਾਣਾ, ਮੈਂ ਪੰਜਾਬ ਦੇ ਵਿੱਚ ਆਪਣਾ ਭਵਿੱਖ ਨਹੀਂ ਬਣਾਉਣਾ। ਪਰ ਉਸ ਤੋਂ ਬਾਅਦ ਜਦ ਪੰਜਾਬ 'ਤੇ ਕੋਈ ਵਿਪਦਾ ਆਉਂਦੀ ਹੈ ਤਾਂ ਫਿਰ ਉਹੀ ਬਾਹਰ ਗਏ ਹੋਏ ਬੰਦੇ ਪੈਸੇ ਭੇਜਦੇ ਨੇ। ਯਾਨੀ ਕਹਿਣਾ ਇਹ ਹੁੰਦਾ ਉਹਨਾਂ ਦਾ ਕਿ ਅਸੀਂ ਇੱਥੇ ਰਹਿ ਕੇ ਮਦਦ ਨਹੀਂ ਕਰਨਾ ਚਾਹੁੰਦੇ, ਅਸੀਂ ਪਿੱਛੋਂ ਸਪੋਰਟ ਤੁਹਾਨੂੰ ਕਰਨਾ ਚਾਹੁੰਦੇ ਹਾਂ ਪਰ ਅੱਗੇ ਕੋਈ ਨਹੀਂ ਲੱਗਣਾ ਚਾਹੁੰਦਾ। ਜਿਹੜੀ ਰਹਿੰਦੀ ਖੁੰਦੀ ਪਨੀਰੀ ਇੱਥੇ ਪੰਜਾਬ ਦੇ ਵਿੱਚ ਰਹਿ ਗਈ, ਉਹਨੂੰ ਨਸ਼ਿਆਂ ਦੇ ਦਲਦਲ ਦੇ ਵਿੱਚ ਸਿੱਟਦਾ ਵੀ ਜਿਹੜੇ ਬਾਹਰ ਗਏ ਨੇ ਉਹ ਪੰਜਾਬ ਵੱਲ ਨਾ ਦੇਖਣ ਅਤੇ ਜਿਹੜੇ ਇੱਥੇ ਨੇ ਉਹ ਤਾਂ ਦੇਖਣ ਹੀ ਨਾ ਦੇਖਣ। ਯਾਨੀ ਵਿਸ਼ੇ ਇੰਨੇ ਕੁ ਜ਼ਿਆਦਾ ਹੋ ਗਏ ਆ, ਹੁਣ ਪੰਜਾਬ 'ਤੇ ਹੜ੍ਹਾਂ ਦੀ ਮਾਰ ਚੱਲ ਰਹੀ ਹੈ। ਕਈ ਸੂਬੇ ਤਾਂ ਐਸੇ ਨੇ, ਕਈ ਪਿੰਡ ਤਾਂ ਐਸੇ ਨੇ ਕਿ ਜਿਨ੍ਹਾਂ ਦੇ ਉੱਪਰਲੇ ਚੁਬਾਰਿਆਂ ਤੱਕ ਪਾਣੀ ਭਰਿਆ ਪਿਆ, ਪਰ ਉੱਥੇ ਕੋਈ ਵੀ ਮੰਤਰੀ, ਕੋਈ ਵੀ MLA, ਕੋਈ ਵੀ ਮੈਂ ਕਹਿ ਸਕਦਾ ਕੋਈ ਵੀ ਸੇਵਾ ਵਾਲਾ ਬੰਦਾ ਉੱਥੇ ਤੱਕ ਪਹੁੰਚ ਹੀ ਨਹੀਂ ਕਰ ਸਕਿਆ ਅਜੇ ਤੱਕ। ਜਿਹੜੇ ਆਪਾਂ ਫੋਟੋਜ਼ ਜਾਂ ਜਿਹੜੀ ਆਪਾਂ ਵੀਡੀਓਜ਼ ਦੇਖਦੇ ਹਾਂ, ਇਹ ਉਹਨਾਂ ਜਗ੍ਹਾਵਾਂ 'ਤੇ ਜਾ ਕੇ ਖਿਚਾਈਆਂ ਹੁੰਦੀਆਂ ਨੇ ਕਿ ਜਿੱਥੇ ਥੋੜ੍ਹਾ ਜਿਹਾ ਉਸ ਬੰਦੇ ਨੂੰ ਫੇਮ ਮਿਲ ਜੇ, ਕਿ ਜਿੱਥੇ ਉਹ ਆਪਣੀ ਕੀਤੀ ਹੋਈ ਸੇਵਾ ਦਿਖਾ ਸਕੇ, ਜਾਂ ਇਹ ਕਹਿ ਸਕਦੇ ਹਾਂ ਕਿ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਇਹ ਚੀਜ਼ ਪੋਸਟ ਕਰ ਸਕਣ ਵੀ ਭਾਈ ਅਸੀਂ ਤਾਂ ਦੇਖੋ ਜੀ ਇਸ ਮੁੱਦੇ 'ਤੇ ਚਕੰਨੇ ਸੀ, ਅਸੀਂ ਆਹ ਚੀਜ਼ਾਂ ਕਰੀਆਂ ਨੇ, ਅਸੀਂ ਤਾਂ ਦੁੱਧ ਵੀ ਦਿੱਤਾ ਆ, ਅਸੀਂ ਤਾਂ ਇੱਕ ਬਿਸਕੁਟ ਵੀ ਫੜਾਇਆ, ਜਾਂ ਅਸੀਂ ਕਹਿ ਸਕਦੇ ਵੀ ਅਸੀਂ ਦਰਜਨ ਕੇਲੇ ਵੀ ਵੰਡੇ ਨੇ। ਮੇਰੇ ਨਾਲ ਹਰਮਨ ਬਾਈ ਹੈ, ਵਿਸ਼ੇ ਬੜੇ ਜ਼ਿਆਦਾ ਨੇ ਕਿਉਂਕਿ ਅੱਜ ਦੀ ਡਿਸਕਸ਼ਨ ਐਸੀ ਹੋਣ ਵਾਲੀ ਹੈ ਕਿ ਮੈਨੂੰ ਲੱਗਦਾ ਹੈ ਬੜੇ ਜਾਣੇ ਇਸ ਚੀਜ਼ ਦੇ ਨਾਲ ਰਿਲੇਟ ਕਰਨਗੇ ਕਿ ਸੱਚਮੁੱਚ ਦੇ ਵਿੱਚ ਇੱਦਾਂ ਹੁੰਦਾ। ਮੈਂ ਬਾਈ ਦਾ ਪਹਿਲਾਂ ਸਵਾਗਤ ਕਰਦਾ ਵੀਰੇ, ਸਤਿ ਸ਼੍ਰੀ ਅਕਾਲ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ, ਬਹੁਤ ਮੈਂ ਸ਼ੁਰੂਆਤ ਧੰਨਵਾਦ ਤੁਹਾਡਾ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਦਾ ਬਾਈ, ਕਿਉਂਕਿ ਵਿਸ਼ੇ ਹੀ ਕੁਛ ਜ਼ਿਆਦਾ ਇੰਨੇ ਜ਼ਿਆਦਾ ਹੋ ਗਏ। ਸਭ ਤੋਂ ਪਹਿਲਾਂ ਮੈਂ ਪੰਜਾਬ ਦੀ ਉਸ ਜਵਾਨੀ ਬਾਰੇ ਗੱਲ ਕਰਨੀ ਚਾਹੁੰਦਾ ਕਿ ਜਿਹੜੀ 12ਵੀਂ ਕਰਦੀ ਹੈ ਅਤੇ 12ਵੀਂ ਤੋਂ ਬਾਅਦ ਮੈਨੂੰ ਸਿਰਫ ਇੰਨੀ ਕੁ ਗੱਲ ਸੁਣਨ ਦੇ ਵਿੱਚ ਆਉਂਦੀ ਕਿ ਅੱਜ ਦੇ ਟਾਈਮ ਦੇ ਵਿੱਚ ਜੇ 100% ਦੇ ਵਿੱਚੋਂ ਗੱਲ ਕਰਾਂ ਤਾਂ ਤਕਰੀਬਨ 60-70% ਬੱਚੇ ਐਸੇ ਨੇ ਜਾਂ ਘਰ ਐਸੇ ਨੇ ਕਿ ਜਿਨ੍ਹਾਂ ਦਾ ਸਿਰਫ ਮੋਟਿਵ ਹੀ ਇਹ ਹੈ ਵੀ ਇੱਥੇ ਸਕੋਪ ਨਹੀਂ, ਬਗੈਰ ਇਹ ਦੇਖੇ ਕਿ ਇੱਥੇ ਕੁਛ ਆਪਾਂ ਕਰ ਸਕਦੇ ਹਾਂ, ਜਾਂ ਮੈਂ ਆਹ ਫਲਾਣਾ ਚੀਜ਼ ਵੀ ਕਰ ਸਕਦਾ, ਮੈਂ ਇਹ ਕੰਪਨੀ ਦੇ ਵਿੱਚ ਵੀ ਇਨਵੈਸਟ ਕਰ ਸਕਦਾ, ਆਪਣਾ ਬਿਜ਼ਨਸ ਸੈਟਅਪ ਕਰ ਸਕਦਾ, ਜਾਂ ਕਿਸੇ ਚੀਜ਼ ਦੇ ਵਿੱਚ ਲੱਗ ਸਕਦਾ, ਇਹ ਨਹੀਂ ਦੇਖਦੇ। ਬਸ ਉਹਨਾਂ ਦਾ ਮਾਇੰਡ ਇਹੀ ਇਸ ਚੀਜ਼ 'ਤੇ ਅੜ ਗਿਆ ਕਿ ਇਸ ਤਾਂ ਬਾਹਰ ਹੀ ਜਾਣਾ, ਇੱਕ ਲੱਗ ਸੋ ਲੱਗ ਚੱਲ ਸੋ ਚੱਲ ਜਿਹੜੀ ਚੱਲੀ ਜਾਂਦੀ ਹੈ ਕਿ ਫਲਾਣੇ ਦਾ ਮੁੰਡਾ ਬਾਹਰ ਚੱਲ ਗਿਆ ਉਹਨੇ ਅੱਜ ਗੱਡੀ ਵੱਡੀ ਲੈ ਲਈ, ਮਸਟੈਂਗ ਕਢਾ ਲਈ, ਫਲਾਣੇ ਦਾ ਮੁੰਡਾ ਬਾਹਰ ਚੱਲ ਗਿਆ ਉਹਨੇ ਟਰੱਕ ਪਾ ਲਏ, ਚਾਰ ਪਾ ਗਏ, ਇੱਥੇ ਕੋਠੀ ਵੱਡੀ ਲਾ ਲਈ, ਉੱਥੇ ਲਿਬਰਟੀ ਦਾ ਸਾਈਨ ਕਢਾ ਲਿਆ। ਹਾਲੇ ਹਾਲੇ ਦੇ ਵਿੱਚ ਫੇਮਸ ਹੋਈ ਸੀ ਰੀਲ, ਉਹਦੇ ਉੱਤੇ ਇੱਕ ਲਿਬਰਟੀ ਦਾ ਮੁੰਡੇ ਨੇ ਅਮਰੀਕਾ ਗਿਆ ਹੋਇਆ, ਇੱਥੇ ਪੈਸਾ ਇਕੱਠਾ ਕੋਠੀ ਦੇ ਲਾਤਾ, ਦਿਖਾਉਣ ਮਾਰਾ ਵੀ ਇੱਕ ਸ਼ੋਅ ਦਿਖਾਤੀ ਵੀ ਸਾਡਾ ਮੁੰਡਾ ਸੈੱਟ ਹੈ। ਉਹ ਚਾਹੇ ਮੁੰਡਾ ਬਾਹਰ ਪੈਸੇ ਮੰਗ ਮੰਗ ਕੇ ਕਿਤੇ ਧਾਰੇ ਭੇਜਦਾ ਹੋਵੇ ਘਰੇ, ਪਰ ਇਹ ਨਹੀਂ ਦੇਖਦੇ। ਦੇਖੋ ਗੁਰਪ੍ਰੀਤ ਵੀਰੇ, ਮੈਂ ਇਹ ਚੀਜ਼ ਜਿੰਨੇ ਸੁਣਦੇ ਵੀ ਨੇ ਆਪਾਂ ਨੂੰ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੂੰਗਾ ਕਿ ਕਿਸੇ ਵੀ ਚੀਜ਼ ਦਾ ਨਾ ਜੇ ਆਪਾਂ ਸਲਿਊਸ਼ਨ ਦੇਖੀਏ ਤਾਂ ਇਹ ਦੇਖੋ ਵੀ ਹੈ ਨਾ, ਉਹ ਸਟਾਰਟ ਕਿੱਥੋਂ ਹੋਈ ਆ, ਅਸੀਂ ਬਾਹਰ ਕਿਉਂ ਜਾਣ ਲੱਗੇ ਸੀ। ਇਹ ਤਾਂ ਹੈ ਨਹੀਂ ਕਿ ਅਸੀਂ ਪਿਛਲੇ 5-10 ਸਾਲਾਂ ਤੋਂ ਹੀ ਜਾ ਰਹੇ ਹਾਂ, ਆਪਣੇ ਪੁਰਖੇ ਬਹੁਤ ਜ਼ਿਆਦਾ ਬਾਹਰ ਜਾਂਦੇ ਹੁੰਦੇ ਸੀ। ਪਹਿਲਾਂ ਯੂਰਪ 'ਚ ਬਹੁਤ ਜ਼ਿਆਦਾ ਪੰਜਾਬ ਗਿਆ, ਅਤੇ 70-80 'ਚ ਵੀ ਬਹੁਤ ਪਰਿਵਾਰ ਬਾਹਰ ਗਏ ਨੇ, 90 ਤੱਕ ਬਹੁਤ ਪਰਿਵਾਰ ਬਾਹਰ ਗਏ ਨੇ, ਹੈ ਨਾ। ਗੱਲ ਇਹ ਆ ਕਿ ਉਹ ਕਿਉਂ ਜਾਂਦੇ ਹੁੰਦੇ ਸੀ। ਪਹਿਲਾਂ ਮੇਰੇ ਹਿਸਾਬ ਨਾਲ ਤਾਂ ਬੰਦਾ ਕਹਿੰਦੇ ਨੇ ਵੀ ਦਾਣਾ ਪਾਣੀ ਜਿੱਥੇ ਚੁਗਣ ਜਾਣਾ, ਚਲੋ ਉਹ ਤਾਂ ਜਾਣਾ ਹੀ ਆ, ਹੈ ਨਾ। ਪਰ ਮੈਂ ਇਹ ਗੱਲ ਨੂੰ ਤੁਹਾਡੀ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ, ਮੈਂ ਉਹ 'ਤੇ ਲੈ ਕੇ ਆਊਂਗਾ ਗੁਰਪ੍ਰੀਤ ਬਾਈ। ਵੀ ਅੱਗੇ ਜਾਂਦੇ ਹੁੰਦੇ ਸੀ ਕੰਮ ਕਰਨ, ਕੰਮ ਕਰਦੇ ਸੀ ਅਤੇ ਆ ਜਾਂਦੇ ਸੀ, ਠੀਕ ਆ, ਜਾਂ ਸਾਲ ਸਮਾਈ ਗੇੜਾ ਮਾਰਦੇ ਰਹਿੰਦੇ ਸੀ ਜਾਂ ਹੋਰ। ਉਸ ਤੋਂ ਬਾਅਦ ਸਾਡੇ ਪਰਿਵਾਰ ਜਾਣ ਲੱਗੇ, ਅਸੀਂ ਜਿਹੜਾ ਉਹ ਬ੍ਰਿਟਿਸ਼ ਕਲਚਰ ਆ ਉਹਨੂੰ ਕਿੰਨੀ ਛੇਤੀ ਅਡੋਪਟ ਕੀਤਾ, ਉਹ ਕਿਹੜੇ ਸਮਿਆਂ 'ਚ ਕੀਤਾ, ਸਾਨੂੰ ਕੀ ਮਜਬੂਰੀਆਂ ਪੈ ਗਈਆਂ ਸੀ। ਇੰਡੀਆ ਤਾਂ ਇੱਕ ਪੂਰਾ ਇੱਕ ਦੇਸ਼ ਆ, ਠੀਕ ਆ, ਉਸ ਦੇ ਵਿੱਚ ਕਈ ਸਟੇਟਾਂ ਨੇ, ਸਾਡੇ ਪੰਜਾਬ ਨੂੰ ਇਹ ਕਿਉਂ ਲੋੜ ਪੈ ਗਈ ਸੀ, ਵੀ ਪੰਜਾਬ ਹੀ ਕਿਉਂ ਖਾਲੀ ਹੋਇਆ? ਇਹਦੇ ਪਿੱਛੇ ਵੀ ਕਈ ਕਾਰਨ ਬਣਦੇ ਨੇ ਗੁਰਪ੍ਰੀਤ ਬਾਈ। ਸਾਡੇ ਜਵਾਕਾਂ ਨੂੰ ਕਿਉਂ 12ਵੀਂ ਤੋਂ ਬਾਅਦ ਉੱਦਾਂ ਹੀ ਆਈਲੈਟਸ ਸੈਂਟਰ ਖੁੱਲ੍ਹੇ? ਸਾਡੀਆਂ ਤਾਂ ਭਾਈ ਪੜ੍ਹਾਈਆਂ ਹੀ ਖਤਮ ਹੋ ਗਈਆਂ, 12ਵੀਂ ਤੋਂ ਬਾਅਦ ਤਾਂ ਪੜ੍ਹਾਈਆਂ ਖਤਮ ਨੇ, +2 ਤੋਂ ਬਾਅਦ ਆਈਲੈਟਸ ਇੱਕ ਕੋਰਸ ਮੰਨਿਆ ਜਾਂਦਾ। ਅੱਜ ਕੱਲ੍ਹ ਤਾਂ ਕਹਿੰਦੇ ਰਿਸ਼ਤੇ ਵੀ ਇਹ ਸੋਚ ਕੇ ਹੁੰਦੇ ਨੇ ਵੀ ਭਾਈ ਫਲਾਣੇ ਮੁੰਡੇ ਦੇ ਨਾ 7 ਬੈਂਡ ਆਏ। ਬਿਲਕੁਲ, ਉਹ ਵੀ ਆਪਾਂ ਗੱਲ 'ਤੇ ਆਵਾਂਗੇ, ਪਰ ਗੱਲ ਜਿਹੜੀ ਤੁਸੀਂ ਬਾਹਰ ਜਾਣ ਦੀ ਕਹੀ, ਉਹ ਗੱਲ ਐਵੇਂ ਆ ਵੀ ਦੇਖੋ ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ ਹੈਗੀ, ਤੁਸੀਂ ਬਿਜ਼ਨਸ ਲਈ ਜਾਂਦੇ ਹੋ, ਤੁਸੀਂ ਸਟੱਡੀ ਲਈ ਜਾਂਦੇ ਹੋ, ਹੈ ਨਾ। ਉਹ ਇੱਕ ਮਤਲਬ ਬਾਹਰ ਜਾਣਾ ਕੋਈ ਆਪਾਂ ਮਾੜੀ ਗੱਲ ਨਹੀਂ ਕਹਿ ਸਕਦੇ, ਠੀਕ ਆ,
ਪਰ ਜਿਹੜੀਆਂ ਤੁਸੀਂ ਇੱਧਰੋਂ ਜੜ੍ਹਾਂ ਹੀ ਪੱਟ ਕੇ ਲੈ ਚੱਲੇ ਪੰਜਾਬੀ, ਉਹ ਵੀ ਇਹ ਚੀਜ਼ ਤਾਂ ਤੁਹਾਨੂੰ ਨਾ ਤੁਸੀਂ ਮੁੜ ਕੇ ਆਉਣਾ ਮੇਰੇ ਹਿਸਾਬ ਨਾਲ, ਹੈ ਨਾ। ਉਹ ਕਹਿੰਦੇ ਨੇ ਵੀ ਇੱਕ ਸਮਾਂ ਉਹ ਆਊਗਾ ਜਦੋਂ ਵਾਕਈ, ਹੈ ਨਾ, ਬਈ ਪੰਜਾਬ ਵਾਪਸ ਆਊਗਾ ਅਤੇ ਇੱਥੇ ਮਤਲਬ ਇੱਕ ਪੰਜਾਬ ਉੱਦਾਂ ਹੀ ਸੋਨੇ ਦੀ ਚਿੜੀ ਬਣੂਗਾ। ਕਹਿੰਦੇ ਨੇ ਵੀ ਇਹ ਸਾਰਾ ਕੁਛ ਲਿਖਿਆ ਹੋਇਆ ਵੀ ਵੀ ਪੰਜਾਬ ਉਵੇਂ ਹੀ, ਪੰਜਾਬ ਤਾਂ ਵੈਸੇ ਵੀ ਉੱਜੜ ਕੇ ਵਸਿਆ। ਹਾਂ, ਅਤੇ ਇਹ ਮੈਂ ਜਿੰਨਾ ਕੁ ਆਪਾਂ ਪੜ੍ਹਦੇ ਹਾਂ ਜਾਂ ਸੁਣਦੇ ਹੁੰਦੇ ਹਾਂ ਗੱਲਾਂ, ਕਿ ਸੁਣਦੇ ਹੁੰਦੇ ਹਾਂ ਕਿ ਵੀ ਉੱਦਾਂ ਹੀ ਕਹਿੰਦੇ ਵੀ ਜਿਹੜੇ ਬਾਹਰ ਗਏ ਨੇ ਵੀ ਉਹ ਵਾਪਸ ਆਉਣਗੇ ਇੱਕ ਵਾਰੀ। ਅਤੇ ਜਿੰਨੇ ਸਾਡੇ ਉੱਧਰ ਗਏ ਨੇ, ਮੈਂ ਤਾਂ ਇਹ ਵੀ ਕਹਿੰਦਾ ਵੀ ਚਲੋ ਮਜਬੂਰੀਆਂ ਵੀ ਨੇ, ਪਰ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਹਾਲਾਤਾਂ ਨੂੰ ਕੰਟਰੋਲ ਕਰਨ ਵੱਲ ਵੀ ਸਾਨੂੰ ਨਿਗਾਹ ਮਾਰਨੀ ਚਾਹੀਦੀ। ਅੱਛਾ, ਐਂ ਕਿਉਂ ਹੁੰਦਾ ਵੀ ਜਿਹੜੇ ਬਾਹਰ ਜਾਂਦੇ ਨੇ ਉਹ ਇਹ ਚੀਜ਼ ਜ਼ਰੂਰ ਕਹਿ ਦਿੰਦੇ ਨੇ, ਮੈਂ ਅਕਸਰ ਸੁਣਿਆ ਵੀ ਅਸੀਂ ਜਿਵੇਂ ਹੁਣ ਮੰਨ ਲਓ ਮੇਰੀ ਭੂਆ ਦਾ ਮੁੰਡਾ ਬਾਹਰ ਗਿਆ, ਉਹਨੂੰ ਮੈਂ ਫੋਨ ਲਾ ਕੇ ਕਹਿ ਦੂੰਗਾ ਵੀ ਭਾਈ ਐਂ ਕਰਕੇ ਯਾਰ ਮੈਨੂੰ ਲੋੜ ਪੈ ਗਈ ਵੀ ਮੈਨੂੰ ਇੰਨੇ ਕੁ ਪੈਸੇ ਭੇਜ ਦੇ, ਜਾਂ ਅਸੀਂ ਇੱਥੇ ਸੇਵਾ ਕਰਨੀ ਹੈ, ਜਾਂ ਅਸੀਂ ਇੱਥੇ ਲੰਗਰ ਲਾਉਣਾ, ਜਾਂ ਫਲਾਣੇ ਜਗ੍ਹਾ ਜੇ ਹੁਣ ਹੜ੍ਹ ਚੱਲ ਰਹੇ ਨੇ ਵੀ ਅਸੀਂ ਹੜ੍ਹਾਂ ਦੇ ਵਿੱਚ ਜਾ ਕੇ ਸਮਾਨ ਵੰਡ ਕੇ ਆਉਣਾ, ਦੁੱਧ ਦੇਣਾ ਆ, ਪਾਣੀ ਦੀ ਬੋਤਲ ਦੇਣੀ ਨੇ, ਹੋਰ ਸਮਾਨ, ਉਹ ਪਿੱਛੋਂ ਸਪੋਰਟ ਕਰਨ ਨੂੰ ਤਿਆਰ ਨੇ, ਪਰ ਮੂਹਰੇ ਕਿਉਂ ਨਹੀਂ ਲੱਗਦਾ ਕੋਈ? ਬਈ ਮੈਂ ਤੁਹਾਨੂੰ ਦੱਸਦਾ, ਇਹ ਵੀ ਹੈ ਨਾ, ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇੱਕ ਪੱਖ ਤੋਂ ਹੀ ਦੇਖੀਏ, ਹੈ ਨਾ, ਹਰੇਕ ਚੀਜ਼ ਨੂੰ ਗੁਰਪ੍ਰੀਤ ਬਾਈ। ਉੱਧਰ ਵੀ ਜਿਹੜੇ ਪੰਜਾਬੀ ਬੈਠੇ ਨੇ ਉਹ ਵੀ ਆਪਣੇ ਵਰਗੇ ਹੀ ਨੇ ਬਾਈ, ਮੇਨ ਗੱਲ ਇਹ ਆ, ਹੈ ਨਾ, ਉਹਨਾਂ ਦੇ ਵੀ ਕਈਆਂ ਦੇ ਦਿਲ ਪੰਜਾਬ 'ਚ ਮਤਲਬ ਨਿਗਾਹ ਰਹਿੰਦੀ ਆ 24 ਘੰਟੇ, ਹੈ ਨਾ, ਫੋਨ ਕਰਨੇ ਕਈ ਤਾਂ ਬਹੁਤ ਜ਼ਿਆਦਾ ਹੁੰਦੇ ਨੇ ਜਿਹਨਾਂ ਨੂੰ, ਹੈ ਨਾ, ਪੰਜਾਬ ਦੇ ਪਿੰਡ ਦਾ ਵੀ ਹਰੇਕ ਹਾਲ ਚਾਲ ਜਾਣਨਾ, ਹੈ ਨਾ, ਬਹੁਤ ਨੇ। ਅਤੇ ਕਈ ਬਾਈ ਉਹ ਵੀ ਨੇ ਜਿਹੜੇ ਮਤਲਬ ਚਲੇ ਜਾਂਦੇ ਆ ਜਿਹਨਾਂ ਨੂੰ ਦਰਦ ਵੀ ਹੈ ਨਹੀਂ, ਹੈ ਨਾ, ਅਤੇ ਪੰਜਾਬ ਦਾ ਦਰਦ ਤਾਂ ਬਾਈ ਨੌਜਵਾਨੀ ਰੱਖਦੀ ਹੋਈ ਆ ਬਾਹਰ ਜਾ ਕੇ। ਪਰ ਗੱਲ ਇਹ ਹੈ ਵੀ ਇੱਧਰੋਂ ਕਿਉਂ ਗਏ ਨੇ, ਵੀ ਇੱਧਰ ਰਹਿ ਕੇ ਕਿਉਂ ਨਹੀਂ ਪੰਜਾਬ ਨੂੰ ਵਧੀਆ ਬਣਾ ਰਹੇ? ਉਹ ਬਈ ਸਿਸਟਮ ਦੀਆਂ ਜਿਹੜੀਆਂ ਕਹਿ ਲਓ ਵੀ ਨਾਕਾਮੀਆਂ ਨੇ, ਨਾਕਾਮਯਾਬੀਆਂ ਨੇ ਉਹ ਸਿਸਟਮ ਦੀਆਂ। ਸਿਸਟਮ ਸਾਡੀਆਂ ਸਰਕਾਰਾਂ ਸਾਨੂੰ ਜੇ ਇੱਧਰ ਬਈ ਮਿਲੇ ਕੁਛ, ਬਾਕੀ ਬਈ ਹੁਣ ਤੁਸੀਂ ਯਾਰ ਆਪਣੀ ਇੰਡੀਆ ਦੀਆਂ ਸਟੇਟਾਂ 'ਤੇ ਲਓ ਬਈ, ਕੇਰਲਾ ਸਾਊਥ ਉਹ ਵੀ ਆਪਣੇ ਵਰਗੇ ਹੀ ਨੇ ਬਈ, ਉਹਨਾਂ ਦਾ ਹਰ ਇੱਕ ਦਾ ਜਵਾਕ ਬਈ UPSC ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਹੈ ਨਾ, ਐਗਜ਼ਾਮ ਦੇ ਰਹੇ ਨੇ ਉਹ, ਪੜ੍ਹ ਰਹੇ ਨੇ 12ਵੀਂ ਤੋਂ ਬਾਅਦ, ਉੱਥੇ ਤੱਕ ਰਾਈਲਰ ਸੈਂਟਰ ਨਹੀਂ ਗਏ ਹੈਗੇ, ਉਹ ਤਾਂ ਆਪਣਾ ਇੱਕ, ਉਹ ਵੀ ਆਪਣੇ ਇੰਡੀਆ ਦਾ ਇੱਕ ਹਿੱਸਾ, ਆਪਣੇ ਦੇਸ਼ ਦਾ ਹਿੱਸਾ। ਉਹੀ ਗੱਲ ਆ ਗਈ ਕਿ ਆਪਾਂ ਨੂੰ ਇੱਕ ਨਾ ਸਾਜਿਸ਼ਾਂ ਤਹਿਤ ਮੈਂ ਇਹ ਮੰਨਦਾ ਹੁੰਦਾ ਵੀ ਤੋੜਿਆ ਗਿਆ, ਅਤੇ ਪਰ ਪੰਜਾਬ ਆ ਜਿਹੜਾ ਟੁੱਟਣ ਵਾਲਾ ਨਹੀਂ ਹੈਗਾ ਬਰੋ, ਇਹ ਸਮੇਂ 'ਤੇ ਖੜ੍ਹਾ ਹੋਇਆ ਪੰਜਾਬ। ਇਹਨੂੰ ਕੋਈ ਜਿਹੜੀ ਆਪਾਂ ਮੰਨਦੇ ਹੁੰਦੇ ਹਾਂ ਕਿ ਪੰਜਾਬ ਉੱਜੜ ਗਿਆ ਜਾਂ ਇਹ ਹੋ ਗਿਆ ਫਲਾਨਾ ਹੋ ਗਿਆ, ਇਹ ਚੀਜ਼ਾਂ ਪਹਿਲਾਂ ਤੋਂ ਚੱਲਦੀਆਂ ਆਉਂਦੀਆਂ ਨੇ। ਗੁਰੂ ਸਾਹਿਬ ਨੂੰ ਵੀ ਸਿੰਘ ਕਿਸੇ ਟਾਈਮ ਬੇ ਛੱਡ ਗਏ ਸੀ, ਜੰਗ ਦੇ ਮੈਦਾਨ 'ਚ ਕਿਸੇ ਟਾਈਮ ਗੁਰੂ ਸਾਹਿਬ ਨੂੰ ਵੀ ਬੰਦੇ ਛੱਡ ਗਏ ਸੀ। ਸੋ ਇਹ ਤਾਂ ਸਮਾਂ ਪੰਜਾਬੀਆਂ 'ਤੇ ਸਾਡੀ ਕੌਮ 'ਤੇ ਆਉਂਦਾ ਜਾਂਦਾ ਰਹਿੰਦਾ ਬਈ, ਸਾਡੀ ਜਿਹੜੀ ਕੌਮ ਆ ਹੁਣ ਹੜ੍ਹਾਂ 'ਤੇ ਹੀ ਲਾ ਲਓ ਤੁਸੀਂ, ਹੜ੍ਹਾਂ ਦੀ ਗੱਲ ਕੀਤੀ ਸੀ ਬਈ ਵੀ ਬਹੁਤ ਬੰਦੇ ਨੇ ਜਿਹੜੇ ਸਿਰਫ ਦਿਖਾਵੇ ਲਈ ਜਾਂਦੇ ਨੇ, ਪਰ ਇਹ ਗੱਲ ਬਈ ਮੈਂ ਤੁਹਾਡੀ ਇਹ ਮੰਨਦਾ ਆਪਣੇ ਨਾ ਪੰਜਾਬੀਆਂ ਦਾ ਬਈ ਪਤਾ ਨਹੀਂ ਖੂਨ 'ਚ ਹੀ ਆ ਵੀ ਹੁਣ ਜਿਹੜੇ ਤਾਂ ਬਈ ਪਿੰਡਾਂ 'ਚ ਇਹ ਮੇਰੇ ਦੇਖਣ ਦੀ ਗੱਲ ਆ, ਹੁਣ ਜਿੱਕਣ ਅਸੀਂ ਜਾਂਦੇ ਰਹਿੰਦੇ ਹਾਂ, ਹੈ ਨਾ, ਵੀ ਮੇਰੇ ਦੇਖਣ ਦੀ ਗੱਲ ਆ ਵੀ ਜਿਹਨਾਂ ਦੀ ਆਪ ਬਈ ਫਸਲ ਮਰ ਗਈ, ਜਿਹਨਾਂ ਦੇ ਆਪਦੇ ਹੈ ਨਾ 10-10-15-15 ਕਿੱਲੇ ਝੋਨੇ ਦੇ ਮਰ ਗਏ ਬਈ, ਉਹ ਨਾ ਟਰੈਕਟਰ ਟਰਾਲੀਆਂ ਕੱਢ ਕੇ ਲਿਆ ਕੇ ਸ਼ਹਿਰ 'ਚ ਉਹਨਾਂ ਨੇ ਪਟਿਆਲੇ ਲੰਗਰ ਵੰਡਿਆ ਬਈ, ਜਿਹਨਾਂ ਦੇ ਆਪਦੇ ਮਰ ਗਏ। ਇਹ ਤਾਂ ਸਾਡੀ ਕੌਮ 'ਚ ਆ ਬਈ, ਜਿੱਥੇ ਵੀ ਲੋਕ ਕਈ ਵਾਰੀ ਕਹਿਣ ਲੱਗ ਜਾਂਦੇ ਨੇ ਆ ਕਿਸਾਨੀ ਅੰਦੋਲਨ ਤੋਂ ਬਾਅਦ ਕਹਿਣ ਲੱਗ ਗਏ ਸੀ ਕਿ ਹੁਣ ਨਹੀਂ ਇਕੱਠੇ ਹੁੰਦੇ ਵੀ ਜੋ 100 ਗੱਲਾਂ ਬਣਦੀਆਂ ਆਈਆਂ, ਹੈ ਨਾ, ਵੀ ਇਹ ਤਾਂ ਤੋੜ 'ਤੇ, ਹੈ ਨਾ, ਵੀ ਪੰਜਾਬੀ ਟੁੱਟ ਗਏ ਆਪਣੇ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਇਹ ਤਾਂ ਪੰਜਾਬ 'ਤੇ ਜਦੋਂ ਕੋਈ ਵੀ ਆਫਤ ਆਈ ਆ ਬਈ, ਬਹੁਤ ਲੋਕ ਕਹਿੰਦੇ ਨੇ ਕਿ ਬਾਹਰੋਂ ਕੋਈ ਉਹ ਨਹੀਂ ਆਇਆ, ਬਾਹਰਲਿਆਂ ਦੀ ਤਾਂ ਸਾਨੂੰ ਲੋੜ ਹੀ ਨਹੀਂ ਹੈਗੀ ਬਈ, ਪੰਜਾਬੀ ਕੌਮ ਹੀ ਇਹੋ ਜਿਹੀ ਆ। ਆਹ ਹੁਣ ਇੱਕ ਉਦਾਹਰਣ ਐਸੀ ਸੀ ਕਿ 7 ਵਜੇ ਦਰਿਆ ਜਿਹੜਾ ਸੀਗਾ ਉਹ ਟੁੱਟ ਗਿਆ ਸੀ, ਹਾਂਜੀ, ਪਹਾੜ ਪੈ ਗਿਆ ਸੀ, ਅਤੇ ਫਿਰ 10 ਜੁਲਾਈ ਦੀ ਇੱਕ ਤਸਵੀਰ ਸੀ ਕਿ ਜਿੱਥੇ ਜਮੀਨ ਜਿਹੜਾ ਬੰਨ ਆ ਉਹ ਟੁੱਟਿਆ ਹੋਇਆ, ਅਤੇ ਹੁਣੀ ਤੁਹਾਨੂੰ ਪਤਾ ਵੀ ਪਿਛਲੇ ਦਿਨ ਬੀਤੇ ਦਿਨ ਜਿਹੜਾ ਆ ਉਹ ਬੰਨ ਪੂਰਾ ਲਾਤਾ, ਹਾਂਜੀ, ਯਾਨੀ ਪੰਜਾਬੀ ਇਕੱਠੇ ਹੋਏ, ਬਿਲਕੁਲ, ਨੌਜਵਾਨੀ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਬਿਲਕੁਲ, ਉਹਨਾਂ ਨੇ ਮਿਲ ਕੇ ਉਹ ਚੀਜ਼ ਨੂੰ ਕਹਿੰਦੇ ਵੀ ਦਰਿਆਵਾਂ ਨੂੰ ਬੰਨ ਨਹੀਂ ਸੀ ਲੱਗਦੇ ਪਰ ਲਾਤੇ ਸੀ ਲੱਗਦੇ। ਸਹੀ ਗੱਲ ਹੈ, ਉਹ ਕਹਿੰਦੇ ਨੇ ਵੀ ਜਿਹੜਾ ਕੋਈ ਜੇ ਕੋਈ ਵਧੀਆ ਕਾਰਜ ਕਰਦਾ ਤਾਂ ਉਹਦਾ ਉਹਦੀ ਸਹਾਰਨਾ ਕਰੋ, ਹੈ ਨਾ, ਉਹ ਸੰਤ ਸੀਚਾਲ ਜੀ ਨੇ ਆਪਣੇ ਰਾਜ ਸਭਾ ਮੈਂਬਰ ਵੀ ਨੇ, ਅਤੇ ਉਹਨਾਂ ਦੇ ਸਦਕਾ ਕਹਿ ਲਓ ਜਾਂ ਉਹ ਮੋਹਰੀ ਬਣੇ, ਹੈ ਨਾ, ਅਤੇ ਉਹ ਬੰਨ ਪੂਰਿਆ ਗਿਆ। ਪਰ ਵੀ ਗੱਲ ਇਹ ਆ, ਹੁਣ ਤੁਸੀਂ ਇਹ ਵੀ ਦੇਖੋ ਵੀ ਇੱਕ ਪਾਸੇ ਤਾਂ ਆਪਾਂ ਹੁਣ ਹਮਾਇਤ ਵੀ ਕਰ ਦਿੰਦੇ, ਇੱਕ ਪਾਸੇ ਆਪਾਂ ਸਰਕਾਰ ਨੂੰ ਥੋੜ੍ਹਾ ਜਿਹਾ ਇੱਕ ਨਿੰਦ ਵੀ ਦਿੰਦੇ ਹਾਂ ਜਿੱਥੇ ਨਿੰਦਣਾ ਚਾਹੀਦਾ, ਕਹਿੰਦੇ ਨੇ ਵੈਸੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਆਪਾਂ ਮਾੜਾ ਨਹੀਂ ਕਹਿੰਦੇ ਹੈਗੇ ਕਿਉਂਕਿ ਆਪਾਂ ਤਾਂ ਇਹ ਚੀਜ਼ਾਂ, ਹੈ ਨਾ, ਬਈ ਗੱਲ ਇਹ ਆ ਵੀ ਇੱਕ ਪਾਸੇ ਇਹ ਵੀ ਦੇਖੋ ਵੀ ਸਰਕਾਰ ਤੋਂ ਹੁਣ ਤੱਕ ਖੁਦ ਇੱਕ ਵੀ ਬੰਨ ਨਹੀਂ ਲੱਗਿਆ ਹੈਗਾ,
ਜਿੱਥੇ ਹੜ੍ਹ ਆਏ ਨੇ ਹੁਣ ਤੱਕਰ ਮਤਲਬ ਹਜੇ ਵੀ ਚੱਲ ਰਿਹਾ ਨਾ, ਕਦੇ ਡੈਮ ਚੋਂ ਪਾਣੀ ਛੱਡ ਦਿੰਦੇ ਨੇ, ਕੱਲ੍ਹ ਹੀ ਛੱਡ ਕੇ ਹਟੇ ਨੇ, ਜਿੱਦੇ ਹੜ੍ਹ ਆਏ ਨੇ ਹੁਣ ਤੱਕ ਸਰਕਾਰ ਨੇ ਆਪਣੀ ਜ਼ਿੰਮੇਵਾਰੀ 'ਤੇ ਇੱਕ ਵੀ ਬੰਨ ਕੰਪਲੀਟ ਨਹੀਂ ਕੀਤਾ, ਇੱਕ ਵੀ ਬੰਨ ਕਿਤੇ ਵੀ। ਫਿਰ ਜਿਹੜੀਆਂ ਫੋਟੋਆਂ ਸਰਕਾਰ ਦੇ ਉੱਥੇ ਟਰੱਕ ਚੱਲਦੇ ਨੇ ਵੀ ਮਿੱਟੀ ਦੇ ਟਰੱਕ ਆ ਰਹੇ ਨੇ ਸਰਕਾਰੀ, ਠੀਕ ਹੈ ਜੀ, ਭਰ ਭਰ ਕੇ ਆ ਰਹੇ ਨੇ ਵੀ ਸਰਕਾਰ ਨੇ ਆਹ ਅੱਜ ਬੰਨ ਲਾ ਤਾ, ਆਹ ਬੰਨ ਲਾ ਤਾ। ਉਹ ਜਿਹੜਾ ਬੰਨ ਲਾਇਆ ਉਹ ਪੰਜਾਬੀਆਂ ਨੇ ਲਾਇਆ ਬਾਈ, ਆਪ ਟਰੈਕਟਰ ਘਰਾਂ ਚੋਂ ਕੱਢ ਕੱਢ ਕੇ ਆਪ ਤੇਲ ਪਵਾ ਪਵਾ ਕੇ ਆਪ ਲਾ। ਨਹੀਂ ਫਿਰ ਜਿਹੜੀਆਂ ਫੋਟੋਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ ਵੀ ਜਿਹੜੀਆਂ ਮੈਂ ਕਹਿ ਸਕਦਾ ਵੀ ਇਸ ਮੌਜੂਦਾ ਸਰਕਾਰ ਦੀਆਂ ਨੇ, ਕਈ ਵੱਡੇ ਅਹੁਦੇਦਾਰ ਵੀ ਨੇ, ਮੈਂ ਕਹਾਂ ਤਾਂ MLA ਨੇ, ਕਈ MP ਵੀ ਨੇ, ਜਿਹੜੇ ਫੋਟੋਆਂ ਪਾ ਦਿੰਦੇ ਨੇ ਕਿ ਬੁਲਡੋਜ਼ਰ ਕੋਲ ਖੜ ਕੇ ਕਿ ਵੀ ਅਸੀਂ ਤਾਂ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਹਾਂ ਵੀ ਕਿਸ ਤਰੀਕੇ ਨਾਲ ਪੰਜਾਬ ਨੂੰ ਬਚਾਇਆ ਜਾਵੇ। ਉਹ ਤਾਂ ਫਿਰ ਮੈਂ ਕਹਿ ਸਕਦਾ ਵੀ ਆ ਤਾਂ ਉਹ ਜਾਣ ਕੇ ਖਾਨਾ ਪੂਰਤੀ ਕਰ ਰਹੇ ਨੇ। ਪਤਾ ਕੀ ਚੱਕਰ ਹੁੰਦਾ ਗੁਰਪ੍ਰੀਤ ਬਾਈ, ਇਹ ਦੇਖੋ ਆਪਾਂ ਪਹਿਲਾਂ ਤੋਂ ਹੀ ਦੇਖਦੇ ਆਏ ਹਾਂ ਸਿਸਟਮ, ਇਹ ਕੀ ਆ ਵੀ ਜਦੋਂ ਤੁਹਾਨੂੰ ਪਤਾ ਯਾਰ, ਆਪਾਂ ਵੀ ਦੇਖਦੇ ਆਏ, ਆਪਾਂ ਵੀ ਇਹ ਚੀਜ਼ਾਂ ਦੇ ਵਿੱਚ ਰਹੇ ਹਾਂ, ਜਿਹੜਾ ਰਾਜਨੀਤਿਕ ਬੰਦਾ ਹੁੰਦਾ ਉਹਨੇ ਰਾਜਨੀਤਿਕ ਸਟੰਟ ਖੇਡਣਾ ਹੀ ਖੇਡਣਾ ਬਾਈ। ਜੋ ਰਾਜਨੀਤਿਕ ਸਟੰਟ ਨਹੀਂ ਖੇਡੂਗਾ ਫਿਰ ਉਹਦੀ ਰਾਜਨੀਤੀ ਕਾਹਦੀ ਰਹਿ ਗਈ ਯਾਰ। ਰਾਜਨੀਤੀ ਕਰਨ ਵਾਲੇ ਬੰਦੇ ਨੇ ਤਾਂ ਰਾਜਨੀਤੀ ਕਰਨੀ ਓ ਕਰਨੀ ਆ, ਉਹ ਹਰ ਇੱਕ ਕਹਿ ਲਓ ਵੀ ਪਾਰਟੀ ਦਾ ਬੰਦਾ ਕਰਦਾ, ਇਹ ਨਹੀਂ ਵੀ ਕੋਈ ਇਕੱਲੇ ਉਹੀ ਕਰਦੇ ਨੇ। ਉਹ ਚਲੋ ਇਹਨਾਂ ਦੇ ਸਟੰਟ ਨੇ ਬਾਈ ਨਜ਼ਰਾਂ 'ਚ ਰਹਿਣ ਲਈ, ਹੈ ਨਾ ਵੀ ਹੁਣ ਮੈਂ ਉੱਥੇ ਜਾਊਂਗਾ, ਮੈਂ ਉਹ ਬੰਨ 'ਤੇ ਚੱਲਿਆ, ਉੱਥੇ JCB ਆ ਜਾਣਾ, ਆਪਾਂ ਇਹ ਚੀਜ਼ਾਂ ਦੇਖਦੇ ਹੀ ਹਾਂ। ਮੂਰਖ ਤਾਂ ਮਤਲਬ ਕਹਿ ਲਓ ਵੀ ਉਹ ਆਮ ਤਬਕੇ ਦੇ ਲੋਕਾਂ ਨੂੰ ਬਣਾਉਂਦੇ, ਹੁਣ ਨੌਜਵਾਨੀ ਨੂੰ ਤਾਂ ਪਤਾ ਵੀ ਭਾਈ ਕੀ ਕਰਦੇ ਹੁੰਦੇ ਨੇ ਕੀ ਨਹੀਂ ਕਰਦੇ ਹੈਗੇ, ਠੀਕ ਆ। ਸੋ ਬਈ ਜੇ ਨਾਲੇ ਬਲਡੋਜ਼ਰ ਬਈ ਜੇ ਚੱਲਦੇ ਹੁਣ ਤਾਂ ਮੈਂ ਤੁਹਾਨੂੰ ਪਹਿਲਾਂ 100 ਦੀ ਇੱਕ ਸੁਣਾਤੀ ਵੀ ਬੰਨ ਪੂਰਿਆ ਵੀ ਜਾਂਦਾ, ਬਈ ਬੰਨ ਹੀ ਨਹੀਂ ਪੂਰਿਆ ਗਿਆ ਹਜੇ ਤੱਕ ਕੋਈ। ਗੱਲ ਤਾਂ ਇਹ ਇੱਕ ਸ਼ੁਰੂਆਤ ਦੇ ਵਿੱਚ ਆਪਾਂ ਆਫ ਦਾ ਰੈਕਡ ਵੀ ਡਿਸਕਸ ਕਰ ਰਹੇ ਸੀ ਵੀ ਹਾਲੇ ਤੱਕ ਵੀ ਉਸ ਜਗ੍ਹਾਵਾਂ 'ਤੇ ਤਾਂ ਮਦਦ ਹੀ ਨਹੀਂ ਪਹੁੰਚੀ ਕਿ ਜਿੱਥੇ ਅਸਲ ਨੁਕਸਾਨ ਪੰਜਾਬ ਦਾ ਹੋਇਆ, ਜਾਂ ਹਜੇ ਵੀ ਜਿਹੜੇ ਘਰ ਜਿਹੜੇ ਨੇ ਜਿਨ੍ਹਾਂ ਤੱਕ ਖਾਣਾ, ਜਿਨ੍ਹਾਂ ਤੱਕ ਕੋਈ, ਜਿਨ੍ਹਾਂ ਦੇ ਪਸ਼ੂਆਂ ਵਾਸਤੇ ਕੋਈ ਚਾਰਾ ਹਜੇ ਤੱਕ ਨਹੀਂ ਪਹੁੰਚਿਆ। ਮੈਂ ਤੁਹਾਨੂੰ ਨਾਮ ਲੈ ਕੇ ਦੱਸ ਦਿੰਦਾ ਏਰੀਏ ਦਾ, ਜੇ ਉੱਥੇ ਕੋਈ ਵੀ ਗਿਆ ਹੋਇਆ ਤਾਂ ਮੈਨੂੰ ਦੱਸ ਦਿਓ, ਤੁਸੀਂ ਵੀ ਮੈਨੂੰ ਦੱਸਿਓ, ਹੈ ਨਾ ਬਈ। ਪਟਿਆਲੇ ਤੋਂ ਅੱਗੇ ਇੱਕ ਮਤਲਬ ਇੱਕ ਕਹਿ ਲਓ ਵੀ ਏਰੀਆ ਆਉਂਦਾ, ਠੀਕ ਆ, ਜਿਹੜਾ ਕਹਿ ਲਓ ਵੀ ਹਰਿਆਣੇ ਨੂੰ ਵੀ ਨਿਕਲ ਜਾਂਦਾ, ਠੀਕ ਆ, ਪੇਂਡੂ ਏਰੀਆ ਆਉਂਦਾ, ਠੀਕ ਆ, ਜਿੱਥੇ ਕਹਿ ਲਓ ਵੀ ਘੱਗਰ ਦੀ ਮਾਰ ਪੈਂਦੀ ਆ, ਠੀਕ ਆ, ਉਹ ਏਰੀਏ ਦਾ ਕਸੂਰ ਸਿਰਫ ਇਹ ਆ ਵੀ ਉਹ ਬਾਰਡਰ ਏਰੀਆ, ਠੀਕ ਆ, ਪੰਜਾਬ ਅਤੇ ਹਰਿਆਣੇ ਦਾ। ਉੱਥੇ ਬਈ ਪਟਿਆਲੇ ਤੱਕ ਸਾਰੇ ਤੁਹਾਡੇ ਮੀਡੀਆ ਚੈਨਲ ਚਲੇ ਗਏ, ਤੁਹਾਨੂੰ ਵੀ ਪਤਾ ਹੀ ਆ, ਠੀਕ ਆ, ਕਿਸ਼ਤੀਆਂ ਚਲੇ ਗਈਆਂ, ਸਾਰਾ ਕੁਝ ਚਲੇ ਗਿਆ। ਮੈਨੂੰ ਹਜੇ ਤੱਕ ਇੱਕ ਵੀ ਵੀਡੀਓ ਦਿਖਾ ਦਿਓ ਬਈ ਵੀ ਉਹ ਪਿੰਡਾਂ 'ਚ ਜਿੱਥੇ ਇੱਥੇ ਘੱਗਰ ਦੀ ਮਾਰ ਪਈ ਆ, ਠੀਕ ਆ, ਜਿਹੜੇ ਪੰਜਾਬ ਅਤੇ ਹਰਿਆਣੇ ਦੇ ਬਾਰਡਰ 'ਤੇ ਪੈਂਦੇ ਨੇ, ਉਹਨਾਂ ਦੀ ਬਈ ਕੋਈ ਸਾਰੇ ਨਹੀਂ। ਅਸੀਂ ਫੋਨ ਆਏ ਬਾਈ, ਫੋਨ 'ਤੇ ਹੈ ਨਾ ਵੀਡੀਓ ਆਉਂਦੀਆਂ ਨੇ, ਵੀਡੀਓ ਦੇਖਦੇ ਹਾਂ, ਹੈ ਨਾ, ਜੇ ਕੋਈ ਸਹਾਇਤਾ ਦਾ ਆਪਦਾ, ਉੱਥੇ ਬਾਈ ਕੋਈ ਕੋਈ ਵੀ ਰਾਜਨੀਤਿਕ ਬੰਦਾ ਨਹੀਂ ਗਿਆ, ਕੋਈ ਵੀ ਮੀਡੀਆ ਚੈਨਲ ਨਹੀਂ ਗਿਆ ਹੈਗਾ। ਇਹਨਾਂ ਨੂੰ ਬਾਈ ਇਹਨਾਂ ਨੇ ਜਾਣਾ ਉੱਥੇ ਆ ਬਾਈ ਜਿੱਥੋਂ ਇਹਨਾਂ ਦਾ ਪਤਾ ਇਹਨਾਂ ਨੂੰ ਵੀ ਆਹ ਸਿਸਟਮ, ਇੱਥੇ ਆਹ ਵੋਟ ਬਣਦੀ ਆ ਸਾਡੀ। ਫੋਟੋਆਂ ਤਾਂ ਉੱਥੇ ਖਿਚਾ ਰਹੇ ਨੇ ਜਿੱਥੇ ਗੋਡੇ ਤੱਕ ਵੀ ਪਾਣੀ ਨਹੀਂ। ਬਿਲਕੁਲ ਬਾਈ, ਬਿਲਕੁਲ, ਤੁਹਾਨੂੰ ਸ਼ਾਇਦ ਮੇਰੇ ਲੱਗਦਾ ਫੋਟੋਆਂ ਦੀ ਸੱਚਾਈ ਪਤਾ ਲੱਗ ਗਈ ਗੁਰਪ੍ਰੀਤ ਬਾਈ। ਹਾਂ, ਤੁਸੀਂ ਤਾਂ ਕਿਹਾ, ਕਿਉਂਕਿ ਇਹ ਚੀਜ਼ ਮੈਂ ਕਿਉਂਕਿ ਅਕਸਰ ਸੋਸ਼ਲ ਮੀਡੀਆ 'ਤੇ ਦੇਖਿਆ ਕਿ ਚੀਜ਼ਾਂ ਬਹੁਤ ਸਾਹਮਣੇ ਆਈਆਂ ਨੇ। ਇੱਕ ਪਾਸੇ ਤਾਂ ਉਹ ਫੋਟੋਜ਼ ਵੀ ਆਈਆਂ ਨੇ ਕਿ ਜਿਹਨਾਂ ਨੂੰ ਦੇਖ ਕੇ ਮੂੰਹ ਦੇ ਵਿੱਚੋਂ ਨਿਕਲਦਾ ਵੀ ਵਾਹਿਗੁਰੂ ਬਸ ਕਰ, ਬਿਲਕੁਲ, ਵੀ ਜਿੱਥੇ ਮੀਂਹ ਤੋਂ ਲੋਕ ਡਰਨ ਲਾਤੇ, ਪਾਣੀ ਤੋਂ ਲੋਕ ਡਰਨ ਲਾਤੇ, ਵੀ ਜਿਹੜਾ ਕਦੇ ਕਹਿੰਦਾ ਸੀ ਵੀ ਗਰਮੀ ਆ ਗਈਆਂ ਚੱਲ ਪੁੱਤ ਨਹਾ ਲਾ, ਜਾਂ ਪਾਣੀ ਪਾ ਲਾ ਪਿੰਡੇ ਗਰਮੀ ਬਹੁਤ ਆ, ਮੈਂ ਤਾਂ 3 ਵਾਰ ਨਹਾ ਲਿਆ 4 ਵਾਰ ਨਹਾ ਲਿਆ, ਉਹ ਬੰਦੇ ਵੀ ਹੁਣ ਕੰਨੀ ਹੱਥ ਲਾਉਣ ਲਾਤੇ ਵੀ ਭਾਈ ਕਰੇ ਰੱਬਾ ਹੁਣ ਮੁੜ ਕੇ ਮੀਂਹ ਨਾ ਦਿਖਾ ਦੀ, ਜਾਂ ਕਿਤੇ ਪਾਣੀ ਨਾ ਦਿਖਾ ਦੀ ਵੀ ਇੰਨਾ ਪਾਣੀ ਹੋ ਗਿਆ। ਦੇਖੋ ਇੱਕ ਪਾਸੇ ਜਗ੍ਹਾ, ਇੱਕ ਪਾਸੇ ਫੋਟੋ ਉਹ ਆ ਜਾਂਦੀ ਹੈ ਕਿ ਜਿੱਥੇ ਗੋਡੇ ਤੱਕ ਵੀ ਪਾਣੀ ਨਹੀਂ ਹੁੰਦਾ, ਵੀ ਮੈਂ ਕਹਿ ਸਕਦਾ ਵੀ ਅੱਧੇ ਆਪਣੇ ਗੋਡੇ ਨੰਗੇ ਹੁੰਦੇ ਨੇ, ਤੇ ਉੱਥੇ ਖੜ ਕੇ ਆਪਾਂ ਮਦਦ ਦੀ ਗੁਹਾਰ ਲਾਉਂਦੇ ਵੀ ਇੱਥੇ ਭਾਈ ਫਲਾਣਾ ਰਾਸ਼ਨ ਪਹੁੰਚਾਓ। ਦੇਖੋ ਬਿਲਕੁਲ ਗੁਰਪ੍ਰੀਤ ਬਾਈ, ਪਤਾ ਇਹਦੇ ਕੁਦਰਤੀ ਇੱਕ ਆਫਤ ਆ, ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਇਹਨੂੰ ਚੱਲ ਆਪਾਂ ਕੁਦਰਤੀ ਆਫਤ ਮੰਨਦੇ ਹਾਂ, ਪਰ ਦੂਜਾ ਪੁਆਇੰਟ ਇਹਦਾ ਇਹ ਆ ਵੀ ਆਪਾਂ ਇੰਨੀ ਤਰੱਕੀ ਕਰ ਲਈ, ਹੈ ਨਾ, ਦੇਸ਼ ਕਿਤੇ ਦੀ ਕਿਤੇ ਪਹੁੰਚੇ ਬੈਠੇ ਨੇ, ਠੀਕ ਆ, ਆਪਣੇ ਪੰਜਾਬ 'ਚ ਮੁੱਖ ਮੰਤਰੀ ਆ, ਮੁੱਖ ਮੰਤਰੀ ਤੋਂ ਅੱਗੇ ਬਾਈ ਆਪਣੇ ਮਹਿਕਮੇ ਆਉਂਦੇ ਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਹ ਨਹਿਰੀ ਵਿਭਾਗ ਜਾਂ ਮੌਸਮ ਵਿਭਾਗ, ਜਿਹੜੇ ਉਹ ਆਉਂਦੇ ਨੇ, ਠੀਕ ਆ, ਕੀ ਇਹਨਾਂ ਨੇ ਮੌਸਮ ਵਿਭਾਗ ਵਾਲਿਆਂ ਨੇ ਸਰਕਾਰ ਨੂੰ ਚੇਤਾਵਨੀ ਨਹੀਂ ਦਿੱਤੀ? ਬਿਲਕੁਲ, ਠੀਕ ਆ, ਚੇਤਾਵਨੀ ਦਿੱਤੀ, ਫਿਰ ਚੇਤਾਵਨੀ ਦਿੱਤੀ ਤੇ ਵੀ ਬਾਈ ਜਦੋਂ ਪਤਾ ਸੀ ਵੀ ਆਹ ਹਾਲਾਤ ਹੋਣੇ ਨੇ, ਬੰਨ ਤਾਂ ਬਾਈ ਇੱਕ ਦਿਨ 'ਚ ਹੀ ਲੱਗ ਜਾਂਦੇ ਨੇ ਜਦੋਂ ਪਾਣੀ ਨਾ ਹੋਵੇ, ਦੋ ਦੋ ਦਿਨਾਂ 'ਚ ਵੀ ਬੰਨ ਲੱਗ ਜਾਂਦੇ ਨੇ ਜੇ ਬੰਦਾ ਕਰਨੇ ਵਾਲਾ ਹੋਵੇ, ਹੁਣ ਵੀ ਤਾਂ ਲੱਗੇ ਹੀ ਨੇ, ਹੁਣ ਇੰਨੇ ਇੰਨੇ ਪਾਣੀ ਚਲਾਤੇ, ਠੀਕ ਆ, ਜਿਹੜੀ ਚੀਜ਼ ਨੂੰ ਆਪਾਂ ਪਹਿਲਾਂ ਕਰ ਸਕਦੇ ਹਾਂ ਗੱਲ ਤਾਂ ਉਹ ਆ ਵੀ ਇਹ ਇਹ ਬਾਕੀ ਬਾਈ ਅਸੀਂ ਨਾ ਇੱਕ ਚੀਜ਼ ਹੋਰ ਡਿਸਕਸ ਕਰਦੇ ਸੀ ਗੁਰਪ੍ਰੀਤ ਬਾਈ, ਦਰਿਆਵਾਂ ਨੇ ਕਹਿੰਦੇ ਨੇ ਵੀ ਆਪਣੇ ਰਸਤੇ ਬਣਾਉਣੇ ਨੇ, ਦਰਿਆਵਾਂ ਦਰਿਆ ਤਾਂ ਜਿੱਥੋਂ ਪਹਿਲਾਂ ਵਹਿੰਦੇ ਸੀ ਉਹਨਾਂ ਨੇ ਤਾਂ ਉੱਧਰੋਂ ਹੀ ਜਾਣਾ, ਗੱਲ ਤਾਂ ਇਹ ਹੈ ਵੀ ਜਿੱਥੋਂ ਦੀ ਦਰਿਆ ਵਹਿੰਦੇ ਸੀ ਉੱਥੇ ਤਾਂ ਆਪਣੇ ਪੰਜਾਬ 'ਚ ਬਈ ਫਲੈਟ ਖੜ੍ਹੇ ਹੋ ਗਏ,
ਜਿਹੜੇ ਦਰਿਆਵਾਂ ਦੇ ਰਸਤੇ ਨੇ, ਜਿਹੜੇ ਦਰਿਆਵਾਂ ਦੇ ਅਸਲੀ ਰਸਤੇ ਨੇ, ਵੀ ਜਦੋਂ ਹਿਮਾਚਲ ਚੋਂ ਦਰਿਆ ਆਉਂਦੇ ਸੀ ਹਨਾ ਘੁੰਮਦੇ ਪਾਣੀ ਵਾਲੇ ਆਪਣਾ ਹੀ ਰਾਹ ਬਣਾਉਣਾ ਜਦੋਂ ਉੱਪਰੋਂ ਥੱਲੇ ਆਉਂਦੇ ਸੀ, ਠੀਕ ਆ, ਤੇ ਉੱਥੇ ਤਾਂ ਬਾਈ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਉੱਥੇ ਤਾਂ ਫਲੈਟ ਖੜੇ ਹੋਏ ਨੇ 10-10 ਮੰਜ਼ਿਲ। ਗੱਲ ਇਹ ਆ ਵੀ 10 ਮੰਜ਼ਿਲੀ ਫਲੈਟ ਖੜੇ ਹੋ ਗਏ, ਏਡੀ ਬਿਲਡਿੰਗ ਖੜੀ ਹੋ ਗਈ, ਇਹ ਕਿਵੇਂ ਹੋ ਗਈ? ਇਹ ਸਰਕਾਰ ਦੀ ਸ਼ਾਇਦ ਤੋਂ ਬਿਨਾਂ ਤਾਂ ਹੋਈ ਨਹੀਂ ਹੈਗੀ। ਬਿਲਕੁਲ ਬਿਲਕੁਲ, ਸਰਕਾਰ ਨੂੰ ਵੀ ਪਤਾ ਵੀ ਕਿਤੇ ਐਮਰਜੈਂਸੀ ਲੋਡ ਪੈ ਜਾਏ, ਕਿਉਂਕਿ ਕੁਦਰਤ ਅੱਗੇ ਕੋਈ ਨਹੀਂ ਟਿਕਦਾ। ਕੁਦਰਤ ਜਿੰਨਾ ਮਰਜ਼ੀ ਆਪਾਂ ਵੱਡਾ ਇਨਫਰਾਸਟ੍ਰਕਚਰ ਖੜਾ ਕਰ ਲਈਏ, ਜਿੰਨੀ ਮਰਜ਼ੀ ਫੌਜ ਲਾ ਲਈਏ, ਪਰ ਉਹ ਚੀਜ਼ ਨੂੰ ਰੋਕਣਾ ਤਾਂ ਸੰਭਵ ਹੈ, ਕਿਉਂਕਿ ਇੱਕ ਵਾਰ ਤਾਂ ਪਾੜ ਪੈ ਜਾਂਦਾ। ਬਿਲਕੁਲ, ਉਹ ਚੀਜ਼ ਨੂੰ ਰੋਕਣਾ ਔਖਾ। ਹੁਣ ਇੱਕ ਪਾਸੇ ਹੁਣ ਮੈਂ ਪੜ੍ਹ ਰਿਹਾ ਸੀ ਸੋਸ਼ਲ ਮੀਡੀਆ ਤੇ, ਲੋਕ ਇਸ ਚੀਜ਼ ਦਾ ਵੀ ਟਿੱਚਰ ਕਰ ਰਹੇ ਸੀਗੇ ਵੀ ਹੁਣ ਮੰਗੇ ਹਰਿਆਣਾ ਪਾਣੀ, ਹੁਣ ਮੰਗੇ ਰਾਜਸਥਾਨ ਪਾਣੀ, ਵੀ ਹੁਣ ਮੰਗੇ ਹਿਮਾਚਲ ਪਾਣੀ। ਬਿਲਕੁਲ, ਵੀ ਖਾਣ ਨੂੰ ਅਸੀਂ, ਕੁੱਟ ਖਾਣ ਨੂੰ ਅਸੀਂ, ਤੇ ਅੰਬ ਖਾਣ ਨੂੰ ਤੁਸੀਂ। ਬਿਲਕੁਲ, ਵੀ ਤੁਸੀਂ ਇਹ ਨਹੀਂ ਦੇਖਣਾ ਵੀ ਅਸੀਂ ਹੁਣ ਜੇ ਹੁਣ ਮਰ ਰਹੇ ਹਾਂ ਤਾਂ ਪਾਕਿਸਤਾਨ ਨੇ ਆਪਣੇ ਭਰਾਵਾਂ ਦਾ ਫਰਜ਼ ਨਿਭਾਇਆ। ਪਾਕਿਸਤਾਨ ਨੇ ਆਪਣੇ ਜਿਹੜੇ ਫਲੱਡ ਗੇਟ ਸੀ ਉਹ ਖੋਲੇ, ਕਿ ਕਿਸੇ ਤਰੀਕੇ ਨਾਲ ਪੰਜਾਬ ਦਾ ਉਹ ਏਰੀਆ ਵੀ ਜਿੱਥੇ ਮਾਰ ਜ਼ਿਆਦਾ ਪੈ ਰਹੀ ਸੀ, ਫਿਰੋਜ਼ਪੁਰ ਦਾ ਉਹ ਇਲਾਕਾ, ਫਾਜ਼ਿਲਕਾ ਦਾ ਉਹ ਇਲਾਕਾ ਜਿਹੜਾ ਅੱਜ ਵੀ ਡੁੱਬਿਆ ਹੋਇਆ, ਬਿਲਕੁਲ, ਵੀ ਉਸ ਨੂੰ ਬਚਾਈਏ, ਉਹਨਾਂ ਨੇ ਆਪਣੇ ਭਰਾਵਾਂ ਵਾਲਾ ਫਰਜ਼ ਨਿਭਾਇਆ। ਬਿਲਕੁਲ, ਪਰ ਜਿਹਨੂੰ ਆਪਾਂ ਹਰਿਆਣੇ ਨੂੰ ਕਹਿੰਦੇ ਵੀ ਆਪਣਾ ਛੋਟਾ ਭਾਈ ਹੈ, ਛੋਟਾ ਭਾਈ, ਉਹ ਅੱਜ ਵੀ ਉਸੇ ਅੜੀ ਤੇ ਖੜਾ ਵੀ ਇਸ ਤਰ੍ਹਾਂ ਨਹੀਂ ਖੋਲਣੇ ਬੰਨ। ਗੱਲ ਬਾਈ ਕੀ ਆ, ਇਹ ਬਾਈ ਗੁਰਪ੍ਰੀਤ ਬਾਈ, ਮੈਂ ਇਹ ਚੀਜ਼ਾਂ ਸੋਚਦਾ ਹੁੰਦਾ ਵੀ ਇਹ ਕੰਮ ਨੇ ਜਿਹੜੇ ਇਹ ਅਸਲੀ ਕੰਮ ਨੇ, ਜਿਹੜੇ ਮੁੱਖ ਮੰਤਰੀ ਦੇ ਕਰਨ ਵਾਲੇ ਕੰਮ ਹੁੰਦੇ ਨੇ ਨਾ, ਉਹ ਇਹ ਕੰਮ ਨੇ। ਕਿਸੇ ਕਮੇਟੀਆਂ ਪਿੱਛੇ ਲੜਨਾ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ ਹੁੰਦਾ, ਠੀਕ ਹੈ। ਮੇਨ ਗੱਲ ਇਹ ਆ ਵੀ ਇਹ ਫਾਈਲਾਂ ਮੁੱਖ ਮੰਤਰੀ ਦੇ ਟੇਬਲ 'ਤੇ ਹੁੰਦੀਆਂ ਨੇ, ਠੀਕ ਆ, ਉਹ ਰੀਡ ਵੀ ਕਰਦੇ ਨੇ, ਉਹਨਾਂ ਨੂੰ ਪਤਾ ਵੀ ਆ, ਉਹਨਾਂ ਨੂੰ ਇਹ ਵੀ ਪਤਾ ਸੀ ਵੀ ਬਿਮਾਰ ਪੈਣੀ ਆ, ਠੀਕ ਆ, ਅਤੇ ਹੁਣ ਵੀ ਇਸ ਟਾਈਮ ਵੀ ਬਾਈ ਹਰਿਆਣੇ ਨੂੰ ਤਾਂ ਤੁਸੀਂ ਫੇਰ ਸਾਈਡ 'ਤੇ ਰੱਖ ਦਿਉ, ਪੰਜਾਬ ਦੀਆਂ 3 ਨਹਿਰਾਂ ਖਾਲੀ ਪਈਆਂ ਨੇ। ਹਾਂ, ਹਾਲੇ ਵੀ ਖਾਲੀ, ਹਾਂ ਹਜੇ ਵੀ ਖਾਲੀ ਪਈਆਂ ਨੇ, ਉਹਨਾਂ 'ਚ ਹੀ ਪਾਣੀ ਛੱਡ ਲਓ। ਗੱਲ ਤਾਂ ਇਹ ਆ ਵੀ ਅਲਝਾਇਆ ਹੀ ਸਿਸਟਮ ਇੰਨਾ ਹੋਇਆ ਕਿ ਸਿਸਟਮ ਤੋਂ ਵੀ ਲੋਟ ਨਹੀਂ ਆ ਰਿਹਾ, ਯਾਨੀ ਉਹ ਆਪ ਉਲਝੇ ਪਏ ਨੇ। ਹਾਂ, ਵੀ ਹੋ ਕੀ ਰਿਹਾ? ਬਿਲਕੁਲ, ਆਹ ਪਰਸੋਂ ਚੌਥ ਦੀ ਗੱਲ ਆ, ਜੇ ਤੁਸੀਂ ਉਲਝੇ ਪਏ ਹੋ ਫਿਰ ਤੁਸੀਂ ਦੱਸੋ ਨਾ। ਹਾਂ, ਤੁਸੀਂ ਤਾਂ ਕਹਿ ਰਹੇ ਹੋ ਕਿ ਤੁਸੀਂ ਕਰ ਰਹੇ ਹੋ, ਸਭ ਕੁਝ ਕੰਟਰੋਲ 'ਚ, ਸਭ ਕੁਝ ਕੰਟਰੋਲ 'ਚ, ਪਰ ਕੰਟਰੋਲ 'ਚ ਫਿਰ ਉਹੀ ਉੱਥੋਂ ਹੀ ਗੱਲ ਸਟਾਰਟ ਹੋ ਗਈ ਜਿੱਥੋਂ ਆਪਾਂ ਕੀਤੀ ਸੀ ਵੀ ਕੰਟਰੋਲ 'ਚ ਤਾਂ ਉਹ ਏਰੀਆ 'ਚ ਤਾਂ ਤੁਸੀਂ ਹਜੇ ਪਹੁੰਚੇ ਹੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਵੀ ਕਿੰਨੀ ਮਾਰ ਪਈ ਹੈ। ਮੀਥੇਰ ਦਾ ਵੀ ਵਿਰੋਧ ਹੋਇਆ? ਮੀਥੇਰ ਦਾ ਵਿਰੋਧ ਬਾਈ, ਇਹ ਤਾਂ ਉਹ ਪਿੰਡ ਵਾਲਿਆਂ ਤੋਂ ਪੁੱਛਣਾ ਚਾਹੀਦਾ ਹੁਣ, ਉਹ ਪਿੰਡ ਵਾਲਿਆਂ ਦੀ ਇੰਟਰਵਿਊ ਕਰਕੇ ਆਇਓ। ਮੈਂ ਦੇਖਿਆ ਜ਼ਰੂਰ ਸੀ ਪਰ ਮੈਂ ਹਜੇ ਆਪਾਂ ਨੂੰ ਵੀ ਨਹੀਂ ਪਤਾ। ਨਹੀਂ, ਉਹ ਚੀਜ਼ ਮੈਨੂੰ ਐਂ ਲੱਗੀ ਕਿ ਜਿਹੜੀ ਚੀਜ਼ ਆਪਾਂ ਇੱਥੇ ਵੀ ਹੁਣ ਮੋਹਾਲੀ ਚੰਡੀਗੜ੍ਹ ਦੇ ਵਿੱਚ ਰਹਿੰਦੇ ਹਾਂ, ਇੱਥੇ ਵੀ ਤੁਸੀਂ ਘਰੋਂ ਬਾਹਰ ਨਿਕਲ ਜਾਓ, ਮੈਂ ਕਦੇ ਇੰਨੇ ਪੋਸਟਰ ਨਹੀਂ ਸੀ ਦੇਖਿਆ ਅੱਜ ਤੱਕ ਜ਼ਿੰਦਗੀ ਦੇ ਵਿੱਚ, ਵੀ ਕੇਰਾਂ ਤਾਂ ਮੈਨੂੰ ਐਂ ਲੱਗਦਾ ਵੀ ਕਿਤੇ ਦੁਸਹਿਰੇ ਦਾ ਮੇਲਾ ਲੱਗਿਆ, ਉਹ ਬਾਈ ਕਿਤੇ ਦੀਵਾਲੀ ਦਾ ਮੇਲਾ ਲੱਗ ਗਿਆ। ਉਹ ਤਾਂ ਗੱਲ ਕਲੀਅਰ ਕਰਕੇ ਆਏ ਨੇ ਮੁੱਖ ਮੰਤਰੀ ਸਾਹਿਬ, ਆਪਣੇ ਉੱਥੇ ਗਏ ਸੀ, ਉਹ ਜਿਹੜੀ ਉਹ ਸ਼ੋਅ ਨਹੀਂ ਚੱਲਦਾ ਹੁੰਦਾ ਇੱਕ, ਮੈਨੂੰ ਹੁਣ ਨਾਮ ਨਹੀਂ ਪਤਾ ਉਹਦਾ ਸ਼ੋਅ ਦਾ, ਉੱਥੇ ਗਏ ਨੇ ਉਹ, ਕਹਿੰਦੇ ਕਹਿੰਦੇ ਵੀ ਅਸੀਂ ਕਹਿੰਦੇ ਪਾਰਟੀ ਨੂੰ ਵੱਡੀ ਕਰਨਾ। ਅੱਛਾ, ਕਹਿੰਦੇ ਅਸੀਂ ਇੰਡੀਆ ਲੈਵਲ 'ਤੇ ਪਾਰਟੀ ਲੈ ਕੇ ਜਾਣੀ ਹੈ, ਕਹਿੰਦੇ ਅਸੀਂ ਵੀ ਉਹ ਤਾਂ 100 ਦੀ ਇੱਕ ਸੁਣਾਇਆ ਹੈ, ਉਹ ਤਾਂ ਕਹਿੰਦੇ ਅਸੀਂ ਹਟਣਾ ਥੋੜ੍ਹੀ, ਉਹ ਤਾਂ ਕਹਿੰਦੇ ਅਸੀਂ ਜਿੰਨੀ ਵੱਧ ਐਡਵਰਟਾਈਜ਼ਮੈਂਟ ਕਰਜ਼ਾ ਲੈ ਕੇ ਅਸੀਂ ਐਡ ਕਰਾਉਣੀ, ਜਿੰਨੀ ਵੱਧ ਐਡਵਰਟਾਈਜ਼ਮੈਂਟ ਕਰਾਂਗੇ ਉਹ ਕਹਿੰਦੇ ਸਾਡੀ ਪਾਰਟੀ ਉੱਨੀ ਵੱਡੀ ਹੋਊਗੀ। ਉਹ ਕਹਿੰਦੇ ਅਸੀਂ ਸਾਊਥ 'ਚ ਵੀ ਪੋਸਟਰ ਲਾਵਾਂਗੇ, ਕੇਰਲਾ 'ਚ ਵੀ ਲਾਵਾਂਗੇ, ਗੁਜਰਾਤ 'ਚ ਵੀ ਲਾਵਾਂਗੇ, ਕਹਿੰਦੇ ਜਿੱਥੇ ਲੱਗਦੇ ਲਾਵਾਂਗੇ। ਪਰ ਉਹਨਾਂ ਨੇ ਇਹ ਵੇਰਵਾ ਨਹੀਂ ਦਿੱਤਾ ਵੀ ਅਸੀਂ ਇਹ ਬਜਟ ਪਾਸ ਕਿੱਥੋਂ ਕਰਾਉਣਾ ਤੇ ਪੈਸਾ ਕਿੱਥੋਂ ਆਉਣਾ। ਯਾਨੀ ਲੋਕਾਂ ਨੇ ਜਿਹੜੀ ਚੀਜ਼ ਦਾ, ਹਜੇ ਵੀ ਕਈ ਆਪਣੀ ਵੀਡੀਓ ਥੱਲੇ ਵੀ ਕਈ ਅੰਧ ਭਗਤ ਆਉਣਗੇ, ਕਿਉਂਕਿ ਮੈਂ ਕੱਟੜਤਾ ਨੂੰ ਬਹੁਤ ਮਾੜਾ ਮੰਨਦਾ, ਕਿਉਂਕਿ ਰੱਬ ਨੇ ਤੁਹਾਨੂੰ ਦਿਮਾਗ ਦਿੱਤਾ, ਸੋਚਣ ਸਮਝਣ ਦੀ ਸ਼ਕਤੀ ਦਿੱਤੀ ਹੈ। ਕੱਟੜਤਾ ਕਿਸੇ ਵੀ ਚੀਜ਼ ਦੀ ਮਾੜੀ ਆ। ਹੁਣ ਜਿਹੜਾ ਤੁਸੀਂ ਆਹ ਕਿਹਾ ਵੀ ਕਮੈਂਟ ਕਰਨਗੇ, ਕਮੈਂਟਾਂ ਦੇ ਵੀ ਹੁਣ ਜਿਹਨੇ ਆਪਣਾ ਇੰਨਾ ਟਾਈਮ ਵੇਸਟ ਕਰਕੇ ਆਪਾਂ ਨੂੰ, ਪਹਿਲਾਂ ਤਾਂ ਮੈਂ ਇਹ ਚਾਹੁੰਦਾ ਵੀ ਜਿਹਨੇ ਆਪਾਂ ਨੂੰ ਕਰਨਾ ਹੀ ਕਮੈਂਟਾਂ ਵੀ ਉਹ ਆਪਾਂ ਨੂੰ ਸੁਣੇ ਹੀ ਨਾ, ਹੈ ਨਾ। ਮੈਂ ਤਾਂ ਇਹੀ ਚਾਹੁੰਦਾ ਹੁੰਦਾ ਵੀ ਯਾਰ ਜਿਹੜਾ ਆਪਾਂ ਨੂੰ ਬੁਰਾ ਲੱਗਦਾ ਉਹਨੂੰ ਸੁਣੋ ਹੀ ਨਾ। ਆਪਾਂ ਇੱਕ ਆਮ ਜ਼ਿੰਦਗੀ 'ਚ ਵੀ ਹੈ ਨਾ, ਵੀ ਆਪਾਂ ਇੱਕ ਵੈਸੇ ਗੱਲ ਕਰਦੇ ਹਾਂ ਵੀ ਜਿਹੜੀ ਚੀਜ਼ ਆਪਾਂ ਨੂੰ ਬੁਰੀ ਲੱਗਦੀ ਆਪਾਂ ਉਹ ਕਰੀਏ, ਹਾਂ, ਜਾਂ ਕਰੀਏ ਹੀ ਨਾ ਜਿਹੜੀ ਚੀਜ਼ ਆਪਾਂ ਨੂੰ ਨਹੀਂ ਵਧੀਆ ਲੱਗਦੀ, ਹੈ ਨਾ। ਠੀਕ ਆ, ਕੋਈ ਜ਼ਰੂਰੀ ਥੋੜ੍ਹੀ ਵੀ ਆਪਾਂ ਲੜਨਾ ਕਿਸੇ ਨਾਲ, ਪਰ ਉਹ ਫਿਰ ਗੱਲ ਤੁਹਾਡੀ ਆ ਗਈ ਵੀ ਅੰਧ ਭਗਤਾਂ ਵਾਲੀ, ਗੱਲ ਫਿਰ ਉਹ ਦਿਮਾਗ 'ਚੋਂ ਨਹੀਂ ਨਿਕਲਦੀ ਉਹਨਾਂ ਦੀ ਬਾਈ। ਇੱਕ ਇੱਕ ਚੀਜ਼ ਆ, ਹੁਣੀ ਹਾਲ ਹੀ ਦੇ ਵਿੱਚ ਪਰਵਿੰਦਰ ਝੋਟਾ ਫੜ ਲਿਆ, ਨਸ਼ਾ ਛਡਾਉਣ ਦਾ ਸੀ, ਨਸ਼ੇ ਨੂੰ ਰੋਕਦਾ ਸੀ, ਇੱਕ ਉਸ ਬੰਦੇ ਦੀ ਬੇਇੱਜ਼ਤੀ ਕਰਤੀ। ਆ ਹੁਣੀ ਉੱਥੋਂ ਦੇ ਇੱਕ ਵੱਡੇ ਪੁਲਿਸ ਦੇ ਅਧਿਕਾਰੀ ਦਾ ਬਿਆਨ ਆਇਆ ਕਿ ਝੋਟੇ ਨੂੰ ਫੜਨ ਦਾ ਕਾਰਨ ਇਹ ਸੀ ਕਿ ਉਹਨੇ ਇੱਕ ਕਮਿਸਟ ਸ਼ਾਪ ਦੇ ਓਨਰ ਨੂੰ ਗਲੋਂ ਫੜ ਕੇ ਉਹਨੂੰ ਕੁੱਟਮਾਰ ਕੀਤੀ, ਉਹਦੇ ਜੁੱਤੀਆਂ ਦਾ ਹਾਰ ਪਾ ਕੇ ਉਹਦੀ ਬੇਇੱਜ਼ਤੀ ਕੀਤੀ। ਦੇਖੋ ਉਹ ਇਹ ਜਦੋਂ ਬਈ ਕੋਈ ਵੀ ਪਰਚਾ ਹੋ ਜਾਵੇ ਨਾ ਕਿਸੇ ਵੀ ਖਾਸ ਬੰਦੇ 'ਤੇ ਹੋ ਜਾਵੇ, ਮੈਂ ਤਾਂ ਇਹ ਚੀਜ਼ ਹੁਣ ਦੇਖ ਕੇ ਆਇਆ, ਭਾਨਾ ਜਾ ਕੇ ਆਇਆ, ਤੁਹਾਨੂੰ ਪਤਾ ਜਦੋਂ ਧਰਾਵਾਂ ਐਡ ਹੁੰਦੀਆਂ ਨੇ, ਹੈ ਨਾ, ਇਹਨਾਂ ਨੇ ਬਈ ਆਪਣੇ ਲਾ ਦੇ ਹਿਸਾਬ ਦੇ ਨਾਲ ਕਹੀ ਜਾਣਾ, ਠੀਕ ਆ, ਵੀ ਐਂ ਆ।
ਉਹ ਜਿਹੜਾ ਆਪਾਂ ਸੋਚਦੇ ਹਾਂ ਜਾਂ ਕਹਿ ਲਓ ਵੀ ਫੇਸਬੁੱਕ 'ਤੇ ਪੋਸਟਾਂ ਪੈ ਰਹੀਆਂ ਨੇ, ਆਪਾਂ ਸੋਚਦਾ ਆਪਾਂ ਨੂੰ ਪਤਾ ਹੀ ਪਰਮਿੰਦਰ ਝੋਟਾ ਇੱਕ ਨੰਬਰ ਬੰਦਾ, ਠੀਕ ਆ, ਉਹ ਨਸ਼ੇ ਛਡਾਉਂਦਾ, ਪਤਾ ਸਰਕਾਰ ਨੂੰ ਵੀ ਆ, ਠੀਕ ਆ, ਵੀ ਉਹ ਛਡਵਾਉਂਦਾ, ਪਰ ਇਹ ਇਹ ਹੁਣ ਸਿੱਧੇ ਲੋਟ ਪਈ, ਉਹਦਾ ਕੁਛ ਕਰ ਨਹੀਂ ਸਕਦੇ, ਫਿਰ ਪੁੱਠਾ ਤਰੀਕੇ ਇਹਨਾਂ ਨੂੰ ਕਰਨਾ ਪੈਂਦਾ, ਚੱਕਰ ਉਹ ਆ। ਹੁਣ ਉਹ ਪਤਾ ਨਹੀਂ ਕਿਹੜੀ ਕਿਹੜੀ ਧਰਾਵਾ ਲਾ ਦੇਣਗੇ ਬਾਈ, ਉਹ ਤਾਂ ਐਂ ਕਹਿ ਕਹਿ ਕੇ, ਹੈ ਨਾ, ਵੀ ਉਹ ਘੜੀਸ ਕੇ ਲੈ ਕੇ ਆਇਆ, ਪਰ ਉਹ ਘੜੀਸ ਕੇ ਕਿਉਂ ਲੈ ਕੇ ਆਇਆ ਉਹ ਬਾਈ ਆਪਣੇ ਸੰਵਿਧਾਨ 'ਚ ਫੋਟੋ ਬਾਹਰ ਆਈ ਕਿ ਜਿਹਦੇ ਵਿੱਚ ਸੰਵਿਧਾਨ 'ਚ ਨਹੀਂ ਆਉਂਦਾ, ਇੱਕ ਫੋਟੋ ਆਈ ਕਿ ਜਿਹਦੇ ਵਿੱਚ ਉਹਨਾਂ ਦੀ ਉਂਗਲ ਅਤੇ ਉਂਗਲ ਕਾਲੀ ਹੋਈ ਹੋਈ ਆ, ਕਰੰਟ ਲੱਗੇ ਹੋਏ, ਕਰੰਟ ਦੇ ਨਿਸ਼ਾਨ। ਮੈਂ ਵੀ ਦੇਖੀ ਹੈ, ਸ਼ਾਇਦ ਉਹ ਜੇ ਮੈਂ ਖਬਰ ਦੀ ਉਹਦੀ ਪੁਸ਼ਟੀ ਨਹੀਂ ਕਰਦਾ ਹੈਗਾ, ਹਾਂ ਮੈਨੂੰ ਲੱਗਦਾ ਫੋਟੋ ਪੁਰਾਣੀ ਹੈ ਸ਼ਾਇਦ, ਉਹ ਸ਼ਾਇਦ ਹੋ ਵੀ ਸਕਦੀ ਆ ਵੀ, ਪਰ ਦੇਖੀ ਹੈ ਜਾਣੇ ਮੈਂ ਵੀ, ਜੇ ਜੇ ਹੋਈ ਆ ਚੀਜ਼ ਫਿਰ ਤਾਂ ਤੁਸੀਂ, ਫਿਰ ਤਾਂ ਆਪਣੇ ਬੋਲਣ ਦੀ ਤਾਂ ਗੱਲ ਹੀ ਨਹੀਂ ਰਹੀ। ਨਹੀਂ ਸਰਕਾਰ, ਮੈਂ ਇਹ ਚੀਜ਼ 'ਤੇ ਸਵਾਲ ਹੈ ਕਿਉਂਕਿ ਸਰਕਾਰ ਕਹਿੰਦੀ ਸੀ ਕਿ ਕੁੜੀਆਂ ਨੂੰ ਜਿਹੜੀਆਂ 18 ਸਾਲ ਤੋਂ ਉੱਤੇ ਨੇ ਉਹਨਾਂ ਨੂੰ 1000 ਰੁਪਿਆ ਜਾਂ 2000 ਰੁਪਿਆ ਪਤਾ ਨਹੀਂ। ਦੇਖੋ ਮੈਂ ਮਿਲਣਾ, ਆਪਾਂ ਨਾ ਇੱਕ ਗੱਲ ਨਿਬੇੜ ਦਿੰਦੇ ਹਾਂ ਗੁਰਪ੍ਰੀਤ ਬਾਈ, ਇਹ 'ਚ ਪਤਾ ਕੀ ਚੱਕਰ ਆ, ਸਰਕਾਰ ਨੂੰ ਆਪਾਂ ਮਾੜਾ ਵੀ ਨਹੀਂ ਕਹਿੰਦੇ, ਠੀਕ ਆ, ਉਹ ਆਪਦੇ ਹਿਸਾਬ ਦੇ ਨਾਲ ਕੰਮ ਕਰਦੇ ਹੋਣਗੇ, ਠੀਕ ਆ, ਕਹਿੰਦੇ ਨੇ ਵੀ ਵਿਰੋਧ ਕਰਨਾ ਚਾਹੀਦਾ ਕਿਸੇ ਹੱਦ ਤੱਕ, ਕੱਟੜਪੰਥੀ ਮਾਰੀ ਹੁੰਦੀ ਆ ਅਤੇ ਆਪਾਂ ਜਿਹੜੀ ਚੀਜ਼ ਉਹਨਾਂ ਦੀ ਗਲਤ ਆਪਾਂ ਵਿਰੋਧ ਕਰਾਂਗੇ, ਠੀਕ ਆ। ਮੈਂ ਤਾਂ ਇਹ ਵੀ ਚਾਹੁੰਦਾ, ਇਹ ਵੀ ਕਹਿਣਾ ਬਈ ਉਹ ਕੰਮ ਵਧੀਆ ਵੀ ਬਹੁਤ ਕਰਦੇ ਨੇ, ਮੈਨੂੰ ਇੱਥੇ ਕੁਛ ਮੇਰਾ ਚੱਲੇ ਨਹੀਂ ਜਾਊਗਾ ਜੇ ਮੈਂ ਕਹੂੰਗਾ, ਹੈ ਨਾ, ਕਿਉਂਕਿ ਪਰ ਗੱਲ ਇਹ ਹੈ ਵੀ ਉਹ ਸਰਕਾਰ ਦੀ ਵਿਰੋਧਤਾ ਵੀ ਜ਼ਰੂਰੀ ਹੈ, ਜਿਹੜੀ ਚੀਜ਼ ਉਹ ਮਾੜੀ ਕਰਦੀ ਹੈ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ। ਅੱਛਾ ਬਾਈ, ਇੱਕ ਸਵਾਲ ਹੋਰ ਮਨ 'ਚ ਆਈ ਜਾਂਦਾ ਵੀ ਜਿਵੇਂ ਹੁਣ ਝੋਟਾ ਫੜ ਲਿਆ, ਝੋਟੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਹਜੇ ਵੀ ਪੰਜਾਬ ਦੇ ਵਿੱਚ ਨੇ ਜਿਹੜੇ ਕਿ ਇਸ ਹਿਸਾਬ ਦੇ ਨਾਲ ਕੰਮ ਕਰ ਰਹੇ ਨੇ ਪਰ ਮੂਹਰੇ ਨਹੀਂ ਆਏ, ਇਹ ਵੀ ਚੀਜ਼ ਹੋ ਸਕਦੀ ਹੈ। ਮੈਨੂੰ ਲੱਗਦਾ ਵੀ ਸ਼ਾਇਦ ਝੋਟਾ ਫੜਿਆ ਹੀ ਇਸ ਕਰਕੇ ਗਿਆ ਕਿਉਂਕਿ ਝੋਟੇ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ, ਝੋਟੇ ਨੂੰ ਮਾਨਸਾ ਇਲਾਕੇ ਦੇ ਵਿੱਚ ਲੋਕ ਚਾਹੁਣ ਵੱਧ ਲੱਗ ਗਏ, ਝੋਟੇ ਦੇ ਫੋਲੋਅਰ ਵੱਧ ਗਏ, ਬਿਲਕੁਲ ਵੀ ਸ਼ਾਇਦ ਉਹੀ ਚੀਜ਼ ਹੋਈ ਕਿ ਜਦੋਂ ਬੰਦਾ ਨਿਗਾਹ 'ਚ ਆ ਗਿਆ ਉਹਨੂੰ ਚੱਕ ਲਓ। ਔਰ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਗੁਰਪ੍ਰੀਤ ਬਾਈ, ਇਕੱਲਾ ਝੋਟਾ ਨਹੀਂ ਹੈਗਾ ਬਾਈ, ਕਮ ਸੇ ਕਮ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ 500 ਤੋਂ 1000 ਮੁੰਡੇ 'ਤੇ ਪਰਚਾ ਸਿਰਫ ਇਸ ਚੀਜ਼ ਦਾ ਹੋਊਗਾ ਕਿ ਉਹਨੇ ਨਸ਼ੇ ਵਾਲੇ ਫੜਾਤੇ ਸੀ ਅਤੇ ਉਸ ਤੋਂ ਬਾਅਦ ਉਹ ਨਸ਼ੇ ਵਾਲੇ ਉਹਨੂੰ ਉਹਦੀ ਕੁੱਟਮਾਰ ਕਰਦੇ ਨੇ ਅਤੇ ਜਾਂ ਫਿਰ ਉਹਤੇ ਪਰਚਾ ਕਰਾਉਂਦੇ ਨੇ, ਜਿਹੜੇ ਆਪਾਂ ਨੂੰ ਪਤਾ ਹੀ ਨਹੀਂ, ਝੋਟਾ ਤਾਂ ਆਪਾਂ ਨੂੰ ਹੁਣ ਪਤਾ ਲੱਗਿਆ। ਕਮ ਸੇ ਕਮ 500 ਤੋਂ 1000 ਮੁੰਡੇ 'ਤੇ ਜਿਨ੍ਹਾਂ ਨੇ ਮਤਲਬ ਹੱਦ ਤੱਕ ਕਿਸੇ ਚਿੱਟੇ ਵਾਲੇ ਦਾ ਚਿੱਟਾ ਫੜਾਤਾ ਹੋਊਗਾ ਤਾਂ ਉਦੋਂ ਬਾਅਦ 'ਚ ਉਹਦੀ ਕੁੱਟਮਾਰ ਵੀ ਹੋਈ ਹੋਊਗੀ, ਆਪਾਂ ਕੇਸ ਸੁਣੇ ਵੀ ਹੋਣਗੇ, ਤੁਸੀਂ ਵੀ ਸੁਣੇ ਹੋਣਗੇ, ਠੀਕ ਆ। ਅਤੇ ਉਹ ਤਾਂ ਇੱਕ ਆਮ ਜਿਹੀ ਗੱਲ ਆ ਵੀ ਉਹ ਜਿਹੜਾ ਇੱਕ ਤਬਕਾ ਵੇਚਦਾ ਬਾਈ ਉਹ ਫਿਰ ਬਾਅਦ 'ਚੋਂ ਉਹਨੇ ਤਾਂ ਕਰਨਾ ਹੀ ਆ, ਹੈ ਨਾ, ਅਤੇ ਉਹਨਾਂ ਨੇ ਪਰਚੇ ਕਰਾਏ ਹੋਏ। ਝੋਟਾ ਤਾਂ ਹੁਣ ਨਿਗਾਹ 'ਚ ਆਇਆ ਪੰਜਾਬ ਦੀਆਂ 'ਚ, ਗੱਲ ਤਾਂ ਇਹ ਵੀ ਪੰਜਾਬ ਦੀ ਜਿਹੜੀ ਨਿਗਾਹ 'ਚ ਆ ਗਿਆ ਬੰਦਾ ਉਹ ਤਾਂ ਫਿਰ ਇੱਕ ਵਾਰੀ ਜੇਲ੍ਹ ਯਾਤਰਾ ਕਰਾਉਂਦੇ ਹੀ ਨੇ। ਜੇ ਮੈਂ ਤੁਹਾਨੂੰ ਐਂ ਪੁੱਛ ਲਾਂ ਵੀ ਪੰਜਾਬ ਨੂੰ ਤੁਸੀਂ ਕਿਵੇਂ ਦੇਖਦੇ ਹੋ, ਵੀ ਪੰਜਾਬ ਤਰੱਕੀ ਦੇ ਰਾਹ 'ਤੇ ਆ ਜਾਂ ਪੰਜਾਬ ਕਿਹੜੇ ਰਾਹ 'ਤੇ ਤੁਰਿਆ ਫਿਰਦਾ? ਮੈਨੂੰ ਪੰਜਾਬ ਦਾ ਨਹੀਂ ਪਤਾ ਬਾਈ, ਮੈਂ ਇੱਕ ਭਾਈ ਨਾਲ ਤਾਂ ਤੈਨੂੰ ਸਿੱਧੀ ਗੱਲ ਦੱਸ ਦਿੰਦਾ, ਇੰਡੀਆ ਅੱਜ ਦੀ ਘੜੀ ਬਹੁਤ ਤਰੱਕੀ 'ਤੇ ਆ। ਆਪਾਂ ਮੇਰੇ ਖਿਆਲ ਨਾਲ, ਮੈਂ ਨਾ ਛੋਟਾ ਹੁੰਦਾ ਸੀਗਾ, ਪੰਜਵੀਂ ਛੇਵੀਂ ਦੀ ਗੱਲ ਆ, ਮੈਂ ਉਦੋਂ ਤੋਂ ਪੜ੍ਹਦਾ ਹੁੰਦਾ ਵੀ ਇੰਡੀਆ ਸਰ ਡਿਵੈਲਪਿੰਗ ਕੰਟਰੀ, ਪਰ ਮੈਨੂੰ ਲੱਗਦਾ ਵੀ 20-30 ਸਾਲ ਤੱਕ ਹਜੇ ਡਿਵੈਲਪਿੰਗ ਹੀ ਰਹੂਗਾ ਇਹ। ਹੁਣ ਬਈ ਆਪਾਂ ਇੱਕ ਵੈਸੇ ਗੱਲ ਕਰਦੇ ਹਾਂ ਵੀ ਤੁਹਾਨੂੰ ਨਹੀਂ ਲੱਗਦਾ ਵੀ ਇੰਡੀਆ ਡਿਵੈਲਪ ਕਰ ਰਿਹਾ? ਬਹੁਤ ਕੀਤਾ, ਬਹੁਤ ਜ਼ਿਆਦਾ ਕੀਤਾ, ਪਰ ਜੇ ਮੈਂ ਐਂ ਕਹਾਂ ਵੀ ਆਪਾਂ ਜੇ ਚਾਈਨਾ ਦਾ ਮੁਕਾਬਲਾ ਕਰ ਲਾਂਗੇ ਆਪਾਂ ਹਜੇ ਪਿੱਛੇ ਹਾਂ। ਆਪਾਂ ਚਾਈਨਾ ਦਾ ਮੁਕਾਬਲਾ ਕਰਨਾ ਕਿਉਂ ਯਾਰ? ਨਾ ਪਰ ਫਿਰ ਵੀ ਆਪਾਂ ਜਿਵੇਂ ਕਹਿੰਦੇ ਹਾਂ ਕਿ ਆਪਾਂ ਰੀਸ ਤਾਂ ਗੋਰਿਆਂ ਦੀ ਕਰਦੇ ਹਾਂ, ਰੀਸ ਤਾਂ ਬਾਹਰਲਿਆਂ ਦੀ ਕਰਦੇ ਹਾਂ। ਦੇਖੋ ਮੈਂ ਇੱਕ ਆਪਾਂ ਡਿਵੈਲਪਿੰਗ ਨੂੰ ਕਿਹੜੇ ਹਿਸਾਬ ਦੇ ਨਾਲ ਦੇਖਦੇ ਹਾਂ ਉਹ ਵੀ ਚੀਜ਼ ਆ ਜਾਂਦੀ ਆ। ਆਪਾਂ ਰਹਿਣ ਸਹਿਣ 'ਚ ਦੇਖਦੇ ਹਾਂ ਡਿਵੈਲਪਿੰਗ, ਹੈ ਨਾ, ਜਾਂ ਊਂ ਦੇਖਦੇ ਹਾਂ ਹੈ ਨਾ ਵੀ ਅਸੀਂ ਕਿੱਥੇ ਕਿਹੜੇ ਏਰੀਏ 'ਚ ਅਸੀਂ ਕਿੰਨੇ ਸੇਫ ਆ, ਹੈ ਨਾ, ਕਈ ਤਰੀਕੇ ਦੇ ਨਾਲ ਆ ਜਾਂਦੀ ਹੈ ਨਾ ਉਹ। ਮੈਂ ਇੰਡੀਆ ਨੂੰ ਤਾਂ ਬਾਈ ਤਰੱਕੀ 'ਤੇ ਦੇਖਦਾ ਕਿ ਇੰਡੀਆ ਦੇ ਤੁਸੀਂ ਪ੍ਰੋਜੈਕਟ ਦੇਖੋ ਪਿਛਲੇ ਸਾਲ, ਪਿਛਲੇ ਕੁਛ ਕੁ ਸਮੇਂ ਦੇ। ਆਪਾਂ ਇੱਕ ਵੈਸੇ ਗੱਲ ਕਰਦੇ ਹਾਂ ਨਾ ਜੀ, ਇੰਡੀਆ ਦੇ ਵਿੱਚ ਨਾ ਉਹ ਪ੍ਰੋਜੈਕਟ ਆ ਗਏ ਬਈ ਜਿਹਨੂੰ ਮਤਲਬ ਦੁਨੀਆ ਕਹਿ ਲਓ ਵੀ ਇੱਕ ਵਰਲਡ ਦੇ ਜਿਹੜੇ ਦੇਸ਼ ਨੇ ਉਹ ਮੰਗ ਰੱਖਦੇ ਨੇ। ਇੰਡੀਆ ਕੋਲ ਆਪਣੇ ਬਾਈ ਲਾਂਚਰ, ਹੈ ਨਾ, ਹੋਰ ਮਤਲਬ ਬਹੁਤ ਜ਼ਿਆਦਾ ਚੀਜ਼ਾਂ 'ਤੇ ਡਿਵੈਲਪਿੰਗ, ਉਹ ਗੱਲਾਂ ਵੱਡੀਆਂ ਹੋ ਜਾਂਦੀਆਂ ਜੀ। ਇੰਡੀਆ ਇੰਡੀਆ ਡਿਵੈਲਪਿੰਗ ਕੰਟਰੀ ਹੈ? ਚਲੋ ਮੈਂ ਤੁਹਾਡੇ ਸਵਾਲ ਨੂੰ ਮੈਂ ਮਾੜਾ, ਮੈਂ ਹਜੇ ਹੈ ਨਹੀਂ ਕਹਿ ਸਕਦਾ, ਮੈਂ ਇਹ ਕਹਿੰਦਾ ਵੀ ਕਰ ਰਹੀ ਆ, ਕਰ ਰਹੀ ਆ। ਮੈਂ ਉਹੀ ਕਹਿ ਰਿਹਾ ਸੀ ਵੀ ਜੇ ਤਰੱਕੀ ਕਰ ਰਹੀ ਆ ਫਿਰ ਲੋਕ ਇਹ ਕਿਉਂ ਕਹਿ ਕੇ ਜਾਂਦੇ ਨੇ? ਜਾਂ ਮੈਨੂੰ ਜਿੰਨੇ ਮੁੰਡੇ ਜਾਂ ਜਿੰਨੇ ਮਿਲਦੇ ਨੇ 18-19 ਸਾਲਾਂ ਦੇ ਜਿਹੜੇ ਯੂਥ ਆ ਜਿਹੜਾ ਉਹ ਮਿਲਦਾ ਵੀ ਉਹ ਕੁੜੀਆਂ ਦੇ ਮਨ ਦੇ ਵਿੱਚ ਵੀ ਸਰਵੇ ਹੁੰਦਾ ਵੀ ਮੈਂ ਬਾਹਰ ਜਾਣਾ ਵੀ, ਫਿਰ ਇੱਥੇ ਰਹਿ ਕੇ ਮਿਹਨਤ ਕਰਨੀ ਕਿਉਂ ਨਹੀਂ ਚਾਹੁੰਦਾ ਕੋਈ? ਸਵਾਲ ਤਾਂ ਇਹ ਆ ਜਾਂਦਾ ਵੱਡਾ ਵੀ, ਜਾਂ ਤਾਂ ਮੈਂ ਐਂ ਸਮਝਣਾ ਵੀ ਭਾਈ ਭੂਆ ਦਾ ਮੁੰਡਾ ਬਾਹਰ ਗਿਆ ਸੀ ਮੈਂ ਤਾਂ ਬਾਹਰ ਜਾਣਾ। ਪਹਿਲੀ ਗੱਲ ਤਾਂ ਬਾਈ ਗੁਰਪ੍ਰੀਤ ਬਾਈ ਖੁੱਲ੍ਹ ਆ, ਠੀਕ ਆ, ਜਿਹੜੇ ਆਪਣੇ 12ਵੀਂ ਤੋਂ ਬਾਅਦ ਬਾਈ ਇੱਥੋਂ ਕਰਕੇ ਕੁੜੀ 12ਵੀਂ ਚਲੇ ਗਈ ਜਾਂ ਮੁੰਡਾ ਚਲੇ ਗਿਆ, ਠੀਕ ਆ, ਉਹਨਾਂ ਦੇ ਭਾਅ ਦੇ ਉੱਧਰ ਬਸ ਖੁੱਲ੍ਹ ਆ, ਠੀਕ ਆ।
ਇਧਰੋਂ ਉਹਨਾਂ ਨੇ ਬਾਈ ਜਾਣਾ ਫੇਰ ਵੀ ਯਾ ਐ ਕਹਿ ਸਕਦੇ ਮਾਂ ਪਿਓ ਦੀ ਖੁੱਲ ਤੋਂ ਪਰੇ ਹੋਣਾ ਚਾਹੁੰਦੇ ਮਾਂ ਪਿਓ ਦੀ ਖੁੱਲ ਤੋਂ ਜਨਰੇਸ਼ਨ ਬਾਈ ਇੰਨੀ ਬਦਲ ਚੁੱਕੀ ਆ ਜਿਹਦਾ ਕੋਈ ਹਿਸਾਬ ਹੀ ਨਹੀਂ ਲਾਇਆ ਜਾ ਸਕਦਾ ਠੀਕ ਆ ਆਪਣੇ ਤੋਂ ਜਨਰੇਸ਼ਨ ਚੇਂਜ ਹੁੰਦੀ ਹੁੰਦੀ ਆ ਠੀਕ ਆ ਆਪਾਂ ਆਪਣੇ ਦਾਦਿਆਂ ਵਰਗੇ ਨਹੀਂ ਬਣ ਸਕਦੇ ਠੀਕ ਆ ਅਤੇ ਜਿਹੜੇ ਦਾਦੇ ਨੂੰ ਆਪਣੇ ਪੜਦਾਦਿਆਂ ਵਰਗੇ ਨਹੀਂ ਬਣ ਸਕਦੇ ਸੀ ਆਪਣੇ ਜਿਹੜੇ ਡੈਡੀ ਨੂੰ ਆਪਣੇ ਦਾਦਿਆਂ ਵਰਗੇ ਨਹੀਂ ਬਣ ਸਕਦੇ ਅਤੇ ਆਪਾਂ ਆਪਣੇ ਡੈਡੀਆਂ ਵਰਗੇ ਨਹੀਂ ਬਣ ਸਕਦੇ ਹੈ ਨਾ ਜਿਹੜੇ ਅੱਗੇ ਆਪਣੇ ਤੋਂ ਬਈ ਮਤਲਬ ਪਿੱਛੇ ਜਨਰੇਸ਼ਨ ਆ ਰਹੀ ਆ ਨਾ ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਉਹ ਚੀਜ਼ਾਂ ਮਤਲਬ ਉਹ ਆਪਣੇ ਤੋਂ ਦਸ ਦਸ ਸਾਲ ਪਹਿਲਾਂ ਦੇਖੀ ਬੈਠੇ ਨੇ ਬਾਈ ਸਾਰੀਆਂ ਚੀਜ਼ਾਂ ਮੈਂ ਅਕਸਰ ਨਾ ਔਰ ਆਪਾਂ ਉਹਨਾਂ ਨੂੰ ਜਿੰਨੇ ਮਰਜ਼ੀ ਸਾਰੀ ਜਨਰੇਸ਼ਨ ਬਾਈ ਇੰਟੈਲੀਜੈਂਟ ਵੀ ਆ ਇੰਟੈਲੀਜੈਂਟ ਕਹਿ ਸਕਦੇ ਹਾਂ ਪਰ ਰਾਸਤੇ ਮਾੜੇ ਚੁਣੇ ਹੋਏ ਨੇ ਦਿਮਾਗ ਤੋਂ ਤੇਜ਼ ਆ ਠੀਕ ਆ ਪਰ ਕਹਿ ਲਾ ਵੀ ਰਸਤੇ ਸਾਰੀ ਜਨਰੇਸ਼ਨ ਦੇ ਮਾੜੇ ਨੇ ਚਾਹੇ ਉਹ ਮੁੰਡਾ ਬਾਈ ਚਾਹੇ ਉਹ ਕੁੜੀ ਆ ਮੈਂ ਨਾ ਅਸੀਂ ਅਕਸਰ ਜਦ ਯਾਰਾਂ ਦੋਸਤਾਂ ਦੇ ਵਿੱਚ ਬੈਠੇ ਹੁੰਦੇ ਨਾ ਤਾਂ ਇੱਕ ਚੀਜ਼ ਡਿਸਕਸ ਕਰਦੇ ਹੁੰਦੇ ਸਾਡੇ ਕੋਈ ਰਿਸ਼ਤੇਦਾਰੀ ਦੇ ਵਿੱਚ ਕੋਈ ਮੁੰਡਾ ਆ ਗਿਆ ਤਾਂ ਅਸੀਂ ਉਹਨੂੰ ਐਂ ਟ੍ਰੀਟ ਕਰਦੇ ਵੀ ਸ਼ਾਇਦ ਉਹਨੂੰ ਇਹ ਚੀਜ਼ ਪਤਾ ਹੀ ਨਹੀਂ ਹੋਊ ਪਰ ਮੈਂ ਸਾਡੇ ਨਾਲ ਦਾ ਮਿੱਤਰ ਸਾਡਾ ਉਹ ਸਾਨੂੰ ਅਕਸਰ ਇਹ ਕਹਿੰਦਾ ਹੁੰਦਾ ਵੀ ਜੇ ਮੰਨ ਲਓ ਅਸੀਂ ਉਹ ਟਾਈਮ 12ਵੀਂ 'ਚ ਸੀਗੇ ਤਾਂ ਇਹ 8ਵੀਂ 7ਵੀਂ ਦੇ ਵਿੱਚ ਓਨਾ ਹੀ ਚਲਾਕ ਹੈ ਜਿੰਨੇ ਅਸੀਂ 12ਵੀਂ ਦੇ ਵਿੱਚ ਸੀ ਜਨਰੇਸ਼ਨ ਦਾ ਗੈਪ ਇੰਨਾ ਵੱਧ ਗਿਆ ਜਨਰੇਸ਼ਨ ਤੇਜ਼ ਨਹੀਂ ਹੋ ਗਈ ਮੇਨ ਗੱਲ ਆਪਾਂ ਕਹਿੰਦੇ ਹਾਂ ਕਿ ਆਪਣਾ ਪੰਜਾਬ ਨਾ ਖਾਲੀ ਹੋ ਗਿਆ ਜਾਂ ਪੰਜਾਬ ਦਾ ਹੈ ਨਾ ਵੀ ਇੱਕ ਤਬਕਾ ਵੀ ਜਾਂ ਪਿੰਡਾਂ ਨੂੰ ਆਪਾਂ ਪਿਆਰ ਕਰਨ ਨੂੰ ਘੱਟ ਗਏ ਹੈ ਨਾ ਜਾਂ ਕੁਛ ਵੀ ਕਿਸੇ ਇਸ ਤਰੀਕੇ ਦੇ ਨਾਲ ਲਾ ਲਓ ਹੈ ਨਾ ਮੈਂ ਇੱਕ ਚੀਜ਼ ਸੋਚਦਾ ਨਾ ਇੱਕ ਤਬਕਾ ਤਾਂ ਉਹ ਆ ਜਿਹੜਾ ਵਿਦੇਸ਼ਾਂ 'ਚ ਚਲੇ ਗਿਆ ਠੀਕ ਆ ਦੂਜਾ ਤਬਕਾ ਆਪਣੇ ਪਿੰਡਾਂ ਦਾ ਉਹ ਆ ਗਿਆ ਜਿਹੜਾ ਸ਼ਹਿਰਾਂ 'ਚ ਆ ਗਿਆ ਠੀਕ ਆ ਠੀਕ ਆ ਜਿਹੜੇ ਕਿਸੇ ਕੰਮਾਂ ਲਈ ਜਾਂ ਹੋਰ ਸ਼ਹਿਰਾਂ 'ਚ ਆ ਗਏ ਹੁਣ ਜਿਹੜੇ ਤਾਂ ਬਾਈ ਐਨ ਆਰ ਆਈਆਂ ਦੇ ਜਵਾਕ ਨੇ ਉਹਨਾਂ ਨੂੰ ਫਿਰ ਵੀ ਬਾਈ ਆਪਣਾ ਧਰਮ ਬਾਰੇ ਪਤਾ ਹੋਊਗਾ ਠੀਕ ਆ ਜਾਂ ਮਾੜੀ ਮੋਟੀ ਪੰਜਾਬ ਦੇ ਨਾਲ ਪਿਆਰ ਰੱਖਦੇ ਹੋਣਗੇ ਹੈ ਨਾ ਵੀ ਉਹਨਾਂ ਨੂੰ ਪੰਜਾਬ ਬਾਰੇ ਪਤਾ ਹੋਊਗਾ ਕਿਉਂਕਿ ਉਹ ਇੰਨੇ ਦੂਰ ਨੇ ਚਾਹੇ ਉਹ ਆਉਂਦੇ ਚਾਹੇ ਨਹੀਂ ਆਉਂਦੇ ਪਰ ਮੈਂ ਤੁਹਾਨੂੰ ਇੰਨੀ ਗੱਲ ਦੱਸ ਦਿੰਦਾ ਜਿਹੜੇ ਪਿੰਡਾਂ 'ਚੋਂ ਸ਼ਹਿਰਾਂ 'ਚ ਆ ਗਏ ਜਿਹੜੇ ਉਹਨਾਂ ਦੇ ਜਵਾਕ ਨੇ ਨਾ ਬਾਈ ਕੁਛ ਮਰਜ਼ੀ ਪੁੱਛ ਲਈ ਕਿਸੇ ਜਵਾਕ ਨੂੰ ਮਰਜ਼ੀ ਖੜਾ ਕੇ ਪੁੱਛ ਲਈ ਪਤਾ ਹੀ ਕੁਛ ਪਤਾ ਹੀ ਕੁਛ ਨਹੀਂ ਬਾਈ ਉਹਨਾਂ ਨੂੰ ਤਾਂ ਹਜੇ ਬਾਹਰਲਿਆਂ ਨੂੰ ਤਾਂ ਉਹ ਕੁਛ ਨਾ ਕੁਛ ਸਿਖਾਈ ਜਾਂਦੇ ਨੇ ਜਿਹੜੇ ਸ਼ਹਿਰਾਂ 'ਚ ਆ ਗਏ ਮੈਂ ਇਹ ਚੀਜ਼ ਤਾਂ ਕਹਿੰਦਾ ਕਿ ਚਲੋ ਤੁਹਾਨੂੰ ਪਤਾ ਆਪਾਂ ਹੈ ਨਾ ਦੇਖਦੇ ਰਹਿੰਦੇ ਹਾਂ ਫਿਰ ਵੀ ਆਪਾਂ ਵਿਚਰਦੇ ਰਹਿੰਦੇ ਹਾਂ ਲੋਕਾਂ 'ਚ ਹੈ ਨਾ ਜਿਹੜੇ ਕਹਿ ਲਓ ਵੀ ਚੰਡੀਗੜ੍ਹ ਦਾ ਇਸ ਟਾਈਮ ਬੁਰਾ ਹਾਲ ਆ ਚੰਡੀਗੜ੍ਹ ਮੋਹਾਲੀ ਏਰੀਏ ਦਾ ਠੀਕ ਆ ਅਤੇ ਉਹ ਤਾਂ ਮਤਲਬ ਕਹਿ ਲਓ ਵੀ ਇੱਕ ਬਹੁਤ ਗਲਤ ਚੀਜ਼ ਆ ਉਹ ਮੇਨ ਗੱਲ ਇਹ ਆ ਕਿ ਪਤਾ ਨਹੀਂ ਤਾਂ ਮਾਪੇ ਵੀ ਯਾਰ ਮੈਨੂੰ ਲੱਗਦਾ ਵੀ ਜਵਾਕਾਂ ਨੂੰ ਟਾਈਮ ਦੇਣੋਂ ਹਟ ਗਏ ਹਰੇਕ ਚੀਜ਼ 'ਚ ਫਰਕ ਪੈ ਰਿਹਾ ਠੀਕ ਆ ਪਰ ਉਹ ਪੰਜਾਬ ਦੇ ਲਈ ਕਹਿ ਲਓ ਵੀ ਸਹੀ ਸੰਕੇਤ ਨਹੀਂ ਹੈਗੇ ਜਿਹੜੀ ਉਹ ਜਵਾਨੀ ਆਉਣ ਵਾਲੀ ਆ ਨਾ ਤਾਂ ਉਹ ਜਵਾਨੀ ਲੜਨ ਵਾਲੀ ਆ ਬਾਈ ਜਿਹੜੀ ਹੁਣ ਆਉਣੀ ਆ ਨਾ ਤਾਂ ਉਹਨੇ ਲੜਿਆ ਕਰਨ ਕਿਉਂਕਿ ਪਹਿਲੀ ਗੱਲ ਤਾਂ ਖੂਨ 'ਚ ਗੱਲ ਸੋਣੇ ਹੈ ਨਾ ਬਹੁਤ ਜ਼ਰੂਰੀ ਆ ਹੈ ਨਾ ਉਹ ਚੀਜ਼ਾਂ ਵੀ ਨਾ ਤਾਂ ਉਹਨੇ ਲੜਿਆ ਕਰਨਾ ਨਾ ਉਹਨਾਂ ਨੂੰ ਆਪਣੀ ਚੀਜ਼ ਦਾ ਆਪਣੀ ਹਿਸਟਰੀ ਦਾ ਇਹ ਚੀਜ਼ਾਂ ਤੋਂ ਬਹੁਤ ਪਰੇ ਚਲੇ ਜਾਣੀਆਂ ਜੇ ਜਨਰੇਸ਼ਨ ਬਾਈ ਜੇ ਮੈਂ ਇਹ ਸੋਚਦਾ ਨਾ ਗੁਰਪ੍ਰੀਤ ਬਾਈ ਮੈਂ ਆਪਾਂ ਵੈਸੇ ਗੱਲ ਕਰਦੇ ਹਾਂ ਵੀ ਜਿਹੜੀ ਦੇਖ ਲਓ ਹੁਣ ਆਪਾਂ ਹੈ ਨਾ ਆਪਣੇ ਤੋਂ ਅੱਗੇ ਜਿਹੜੀ ਜਨਰੇਸ਼ਨ ਆਊਗੀ ਉਹਨਾਂ ਦਾ ਵੀ ਹੋਰ ਫਰਕ ਹੋਊਗਾ ਜਿਹੜੀਆਂ ਅੱਗੇ ਆਉਣਗੀਆਂ ਹੁਣ ਜਿਹੜੀਆਂ ਆਪਾਂ ਵੱਡੀਆਂ ਵੱਡੀਆਂ ਗੱਲਾਂ ਸੁਣੀ ਜਾਂਦੇ ਹਾਂ ਨਿਊਰੋ ਚਿੱਪਾਂ ਤੱਕ ਪਈਆਂ ਲੋਕਾਂ ਦੇ ਦਿਮਾਗਾਂ 'ਚ ਹੈ ਨਾ ਐਲਨ ਮਸਕ ਉਹਨੇ ਕੀ ਕਰੀ ਜਾਂਦੇ ਨੇ ਹੈ ਨਾ ਅਤੇ ਫੋਨਾਂ ਦਾ ਸੇਵਨ ਹੋਰ ਹੈ ਨਾ ਫੋਨ ਕਿੰਨਾ ਕੁਛ ਖਾ ਗਿਆ ਉਹ ਇੱਕ ਦਿਨ ਮੈਂ ਪੜ੍ਹੀ ਜਾਂਦਾ ਸੀ ਇੱਕ ਇੰਟਰਵਿਊ ਦੇਖੀ ਜਾਂਦਾ ਸੀ ਉਹ ਕਹਿੰਦੇ ਵੀ ਜਿਹੜੀ ਕਹਿੰਦੇ ਵੀ ਹੁਣ ਤੋਂ 50 ਸਾਲ ਨੂੰ ਜਨਰੇਸ਼ਨ ਆਉਣੀ ਆ ਉਹ 'ਚ ਕਹਿੰਦੇ ਕਿਸੇ ਦੀਆਂ ਅੱਖਾਂ ਬਾਹਰ ਹੋਣਗੀਆਂ ਕਿਸੇ ਦਾ ਹਾਂ ਇਹ ਸਹੀ ਗੱਲ ਹੈ ਸੱਚਾਈ ਆ ਬਾਈ ਇਹ ਬਾਕੀ ਕੱਲ ਯੁੱਗ ਆ ਇਹ ਕਹਿੰਦੇ ਵੀ ਜਿਹੜੇ ਹੁਣ ਤੋਂ 30-40 ਸਾਲ ਨੂੰ ਜਾਂ 50 ਸਾਲਾਂ ਨੂੰ ਜਿਹੜੇ ਜਨਮ ਹੋਣੇ ਆ ਬੱਚਿਆਂ ਦੇ ਠੀਕ ਆ ਉਹਨੇ ਕਹਿੰਦੇ ਪਹਿਲਾਂ ਤਾਂ ਢੂਹੀਆਂ ਕੁੱਬੀਆਂ ਹੋਣਗੀਆਂ ਕਿਉਂ ਉਹਨਾਂ ਦੀਆਂ ਮਾਵਾਂ ਨਹੀਂ ਬਾਈ 9-9 ਮਹੀਨੇ ਪਹਿਲਾਂ ਤਾਂ ਫੋਨ ਨਹੀਂ ਛੱਡਣਾ ਕਿਉਂਕਿ ਉਹਨਾਂ ਦੀ ਜੀਨ ਹੀ ਉਸ ਤਰੀਕੇ ਦੀ ਹੋਈ ਹੋਊਗੀ ਜੀਨ ਸੀ ਉਸ ਜਾਂ ਉਹਨਾਂ ਦੀ ਜਿਹੜੇ ਮਾਂ ਪਿਓ ਨੇ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੇ ਆਪਣੇ ਸਰੀਰ ਨੂੰ ਖਰਾਬ ਹੀ ਇੰਨਾ ਕਰ ਲਿਆ ਉਹ ਵੀ ਅੱਗੇ ਬੱਚੇ ਨੂੰ ਵੀ ਫਿਰ ਉਹੀ ਚੀਜ਼ ਭੇਜਣਗੇ ਮੈਂ ਇਹ ਚੀਜ਼ ਸੋਚਦਾ ਵੀ ਯਾਰ ਅੱਜ ਦੀ ਘੜੀ 'ਚ ਹੈ ਨਾ ਜਿਵੇਂ ਵੀ ਆ ਆਪਣਾ ਖਾਣਾ ਪੀਣਾ ਅਤੇ ਵਧੀਆ ਮਤਲਬ ਹੈ ਨਾ ਧਿਆਨ ਦਿਓ ਠੀਕ ਆ ਅਤੇ ਆਪਣੇ ਆਪ 'ਚ ਪੋਜ਼ਿਟਿਵ ਰਹੋ ਨਹੀਂ ਤਾਂ ਬਈ ਦੁਨੀਆ ਕੰਮ ਖਰਾਬ ਹੀ ਆ ਕੰਮ ਖਰਾਬ ਮੈਂ ਕਹਿੰਦਾ ਦਰਸ਼ਕ ਵੀ ਜਿਹੜੇ ਦੇਖ ਰਹੇ ਹੋਣਗੇ ਜਿਹੜੇ ਸਾਨੂੰ ਸੁਣ ਰਹੇ ਹੋਣਗੇ ਇਸ ਟਾਈਮ ਜਿੰਨੇ ਤੱਕ ਆਵਾਜ਼ ਪਹੁੰਚਦੀ ਆ ਕਈ ਚੀਜ਼ਾਂ ਨੂੰ ਤੁਸੀਂ ਆਪਣੇ ਨਾਲ ਰਿਲੇਟ ਕੀਤਾ ਹੋਊਗਾ ਕਿਉਂਕਿ ਇੱਦਾਂ ਹੁੰਦਾ ਪੰਜਾਬ ਦੇ ਵਿੱਚ ਇਹ ਉਹ ਵਿਸ਼ੇ ਸੀਗੇ ਜਿਨ੍ਹਾਂ 'ਤੇ ਅਸੀਂ ਅੱਜ ਗੱਲਬਾਤ ਕੀਤੀ ਹੈ ਕਿ ਜਿਨ੍ਹਾਂ ਵਿਸ਼ਿਆਂ ਨੂੰ ਲੈ ਕੇ ਅਕਸਰ ਸਾਡੇ ਘਰ ਦੇ ਵਿੱਚ ਵੀ ਜੇ ਮੰਨ ਲਓ ਮੰਮੀ ਡੈਡੀ ਬੈਠੇ ਨੇ ਤਾਂ ਮੰਮੀ ਡੈਡੀ ਦੇ ਕੋਲ ਜੇ ਕੋਈ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਆ ਗਿਆ ਤਾਂ ਇਹਨਾਂ ਵਿਸ਼ੇ 'ਤੇ ਗੱਲਬਾਤ ਚੱਲਦੀ ਹੈ ਤੁਸੀਂ ਕਿਸੇ ਸੰਸਕਾਰ 'ਤੇ ਚੱਲ ਜਾਓ ਬੰਦਾ ਫੂਕਣ ਨੂੰ ਤਾਂ ਮਿੰਟ ਲਾਉਂਦੇ ਨੇ ਪਰ ਉੱਥੇ ਗੱਲਬਾਤ ਇਹ ਚੱਲਦੀ ਹੁੰਦੀ ਹੈ ਵੀ ਸਰਕਾਰ ਨੇ ਆਹ ਚੰਗਾ ਕਰਤਾ ਸਰਕਾਰ ਨੇ ਆਹ ਮਾੜਾ ਕਰਤਾ ਸਾਡਾ ਮੁੰਡਾ ਅਸੀਂ ਬਾਹਰ ਭੇਜਤਾ ਮੁੰਡੇ ਦੀ ਫਾਇਲ ਲੱਗੀ ਹੈ ਜੀ ਮੁੰਡਾ ਅਸੀਂ ਕੁੜੀ ਲੱਭ ਲਈ ਜਾਂ ਕੁੜੀ ਵਾਸਤੇ ਇੱਕ ਮੁੰਡਾ ਲੱਭ ਲਿਆ ਪੱਕਾ ਐਨ ਆਰ ਆਈ ਹੈ ਜੀ ਫਲਾਣਾ ਇਸ ਕੰਟਰੀ ਦੇ ਵਿੱਚ ਰਹਿੰਦਾ ਇਹ ਕਰਦਾ ਉਹ ਕਰਦਾ ਜਾਂ ਹੁਣ ਹੜਾਂ ਦੀ ਗੱਲ ਕਰ ਲਈ ਯਾਨੀ
कोई भी जगह होवे, चाहे वह किसी का, चाहे मैं कहता कोई धार्मिक स्थान होवे, चाहे किसी का घर होवे, किसी की पार्टी होवे, विआह शादी होवे, या किसी का संस्कार तक होवे, गल्लां ही हुंदियां ने जिहड़ियां अज असीं कीतियां सीगियां। ये करनियां इस करके जरूरी सी क्योंकि मैनू लगता, क्योंकि एक वो पक्ष भी दिखाउणा जरूरी है कि हमेशा हाँ पक्की गल भी करनी माड़ी है, हमेशा ना पक्की गल करनी भी माड़ी है, पर गल करनी जरूरी है। कुछ तो गल करो ना घट्टो घट्ट, कोई जिहड़े बंदे आपां नूं सुण रहे ने घट्टो घट्ट वो सानूं रिलेट करदे होण। मैं चाहुंदा वीडियो नूं वध तों वध शेयर करो, ये उहनां लोकां तक पहुँचाओ जिहड़े बाहर बैठे ने पंजाब तों, पंजाब दे भले वास्ते चाहुंदे ने, पंजाब दे नाल अपना दर्द रखदे ने, पंजाब दे नाल अपना दिल जोड़ के देखते हैं। बैठे बेशक बाहर ने पर दिल अज भी पंजाब दे विच है, मोह करदा भी कितना कितने जाके मिट्टी वाल देख के आई। तो अज जब पंजाब संकट दे विच है, बेशक जो मर्जी चली जाए, चाहे जिन्ने मर्जी फोटो शूट जो मर्जी हुई हो, पर एक गल का मैनू माण है कि पंजाब कट्ठा होण दे विच मिंट लाउंदा। वो आप देख लिया कि किवें दरियावां नूं बन्न लग गया, कि जिहड़ी कहावत बड़ी सी ना दरियावां नूं कदे बन्न नहीं लगदे हुंदे, वो ला के दिखाता ते लाया कि इन्हां ने पंजाबियां। ਆਪਾਂ ਨੂੰ ਇਸ ਚੀਜ਼ 'ਤੇ ਮਾਣ ਹੋਣਾ ਚਾਹੀਦਾ ਕਿ ਅਸੀਂ ਉਹ ਕੌਮ ਆ ਕਿ ਜਿਹੜੀ ਕਦੇ ਨਹੀਂ ਡਰੀ, ਚਾਹੇ ਸਾਡੇ ਪੁਰਖੇ ਸੀਗੇ, ਚਾਹੇ ਸਾਡੇ, ਮੈਂ ਕਹਿੰਦਾ ਵੀ ਸਾਡਾ ਹਿਸਟਰੀ, ਸਾਡੀ ਪੈਦਾਇਸ਼ ਇਸ ਤਰੀਕੇ ਦੀ ਸ਼ੁਰੂ ਤੋਂ ਇੱਦਾਂ ਹੋਈ ਹੋਈ ਹੈ ਕਿ ਆਪਾਂ ਉਹ ਸਮਾਂ ਵੀ ਹੰਢਾ ਲਿਆ ਪਿੰਡੇ 'ਤੇ, ਕਿ ਜਿਸ ਨੂੰ ਮੈਨੂੰ ਲੱਗਦਾ ਕੋਈ ਵਿਰਲਾ ਹੀ ਹੋਊਗਾ ਵੀ ਸੋਚੂਗਾ ਵੀ ਕਦੇ ਸੁਪਨੇ ਦੇ ਵਿੱਚ ਵੀ ਅਸੀਂ ਆਹ ਥਾਂ 'ਤੇ ਕਦੇ ਜਾਵਾਂਗੇ, ਜਾਂ ਆਹ ਸਿਚੁਏਸ਼ਨ ਦੇ ਵਿੱਚ ਵੀ ਅਸੀਂ ਕਦੇ ਬਾਹਰ ਨਿਕਲ ਕੇ ਆਵਾਂਗੇ, ਅਸੀਂ ਉਹ ਸਿਚੁਏਸ਼ਨ ਦੇ ਵਿੱਚ ਜੰਮੇ ਪਲੇ ਹਾਂ। ਇਸ ਚੀਜ਼ ਦਾ ਸਾਨੂੰ ਮਾਣ ਹੈ। ਮੈਂ ਉਮੀਦ ਕਰਦਾ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ। ਇੱਦਾਂ ਦੀ ਹੋਰ ਟੌਪਿਕਸ 'ਤੇ ਗੱਲਬਾਤ, ਜਿਹੜੀ ਡਿਸਕਸ਼ਨ ਹੈ ਸਾਡੀ, ਅਸੀਂ ਅਕਸਰ ਤੁਹਾਨੂੰ ਇਸੇ ਚੈਨਲ 'ਤੇ ਲਿਆਉਂਦੇ ਰਹਾਂਗੇ। ਤਦ ਤੱਕ ਲਈ ਮੈਨੂੰ ਗੁਰਪ੍ਰੀਤ ਸਿੰਘ ਵੱਲੋਂ ਦਿਓ ਇਜਾਜ਼ਤ, ਅਤੇ ਬਾਈ ਹਰਮਨ ਕੋਰਨਰ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।